कमलेश्वर का नॉवल है डाक बंगला भाग दूसरा। इस तो बाद मेरे जीवन का वह पहला तजर्बा आता है जदों यूनिवर्सिटी पढ़ते हुए मैं नाटकों च अभिनय कर लग पई सी। उदों उन्हां दिनां च एक नाटक समारोह होया सी शिमले विच। शहर च कई क्लब सन पर सदा सिर्फ एक क्लब नूं ही मिलिया सी। उस क्लब नाल मैं भी शिमले गई सी। क्लब वालियां ने लोड़ अनुसार मैनू मैंबर बना लिया सी। असी लोग समर हिल दे डाकखाने दे नेड़े वाले कॉटेज ठहरे सी जिस दे चारों पासे पहाड़ियां ते जंगल सन ते हेठां स्टेशन। उत्थे एक दिन हुण ना दासी देवां तैनू विमल सी उहदा नां। मैं उहनूं कुछ कुछ चाहुंदी वी सी। उह यूनिवर्सिटी विच साडे नाल सी ते उस क्लब दा मैंबर वी। मैनूं उह चंगा वी लगदा सी। असीं दोवें कदे कदे जंगल विचों दी हुंदे होए पैदल शिमले चले जाया करदे सी। उहदा एक मित्र सी जो उत्थे बिशप कॉटन स्कूल कोल ही रहिंदा सी। असीं दोवें इक अद्ध वार इकट्ठे ही उस कोल गए सी। उह साडी स्वार्थ तों बगैर जिंदगी दे शुरुआती दिन सन। ते एक दिन जदों मैं उस नाल जंगल दे पथरीले रस्ते तों आ रही सी मैनूं जीवन च पहली वार विमल ने छूया। मेरा रोम रोम सहर गया। उह चुरचुरी मैं फिर कदे महसूस नहीं कीती। आर्ट स्कूल कोल ही असीं दोवें रुक गए सी। हनेरा हो रहा सी। मैनूं डर भी लग रहा सी। नाल ही इह वी ख्याल आ रहा सी कि नाल दे लोक की सोच रहे होणगे। पर विमल इकदम निश्चिंत सी। उहने मैनूं कहा दोस्त दे घर तक चलदे आं जरा। वह तो अजे बहुत दूर है मैं नहीं जा सकांगी। जे हुणे उत्थे गए तो मुड़ांगे कदों मैं कहा सी। उस कोल जीप है वह सानूं पहुँचा जाएगा। मैं मना ना कर सकी। सुपनिया विच ही जिवें कोई राजकुमार मैनूं सहारा दे के लै जांदा सी उंजी मैं उहदे सहारे चली गई सी। उत्थे विमल ने मैनूं एक विश्वास दित्ता सी। इरा तू ते मैं दोवें रंगमंच लई समर्पित हाँ। असीं सारी उम्र इसे नाल जुड़े रहांगे। गल तां छोटी जिही सी पर उह विश्वास बहुत वड्डा सी तिल। पर मेरे इस विश्वास नूं डैडी समझ ना सके। उहनां लई नाटकां च हिस्सा लैणा ते नंगे हो के नच्चण गाण च कोई फर्क नहीं सी। उन्हां नूं इह सब कदे भी पसंद नहीं सी। पर मैं अपने इस विश्वास नूं लै के ही जीणा चाहुंदी सी। सचमुच किन्नी प्यारी दुनिया है रंगमंच दी। जिंदगी दे सारे उतरा चढ़ा दुख सुख पाप पुन सारे दो घंटियां दे घेरे च सिमट आउंदे हन। सारा जीवन घर गृहस्थी सारे रिश्ते नफरत ते प्यार भावनावां ते कल्पनावां इस छोटी जी दुनिया च पलां च परवान चढ़दी है। जीवन नूं गति मिलदी है ते वन सुवंता वो वन सुवंता जो होर किधरे नहीं मिलती। दो घंटियां च मैं सारा जीवन जी लैंदी सी। जीवन नूं बार बार दोहराउंदी सी। किस नूं मिलदा है अजिहा मौका तिलक। लोग अपनी जिंदगी नहीं जी पाउंदे ते जीवन दे तजर्बियां नूं दोहराण नाल आत्मा ते निशान बन जांदे हन। इत्थे जीण दी सार्थकता मिल जांदी है। सार्थकता उहनां नूं ही मिलदी है जो दूसरिआं नूं अपने विच उतार के जिउंदे हन। जो अपने लई जीए ते मर गए उह कीड़े सन। ਕਿੰਨਾ ਸੁਖਦ ਸੀ ਉਹ ਦੌਰ ਵਿਮਲ ਨਾਲ ਬੀਤਦੇ ਸਨ ਉਹ ਦਿਨ। ਇਸ ਦੌਰਾਨ ਡੈਡੀ ਦਾ ਟ੍ਰਾਂਸਫਰ ਹੋ ਗਿਆ ਅਤੇ ਮੈਂ ਹੋਸਟਲ 'ਚ ਰਹਿਣ ਲੱਗ ਪਈ ਅਤੇ ਜਦੋਂ ਵੀ ਮੌਕਾ ਲੱਗਦਾ ਵਿਮਲ ਕੋਲ ਚਲੀ ਜਾਂਦੀ। ਮੈਂ ਨਵੇਂ ਨਾਟਕ ਦੀ ਗੱਲ ਕਰਦੀ। ਵਿਮਲ ਬੈਠ ਕੇ ਸੈੱਟ ਦਾ ਡਿਜ਼ਾਈਨ ਬਣਾਉਂਦਾ ਨਵੇਂ ਪ੍ਰਭਾਵਾਂ ਨੂੰ ਆਕਾਰ ਦੇਣ ਦਾ ਵਿਚਾਰ ਕਰਦਾ। ਪਰ ਦਿਨ ਬੜੀ ਮੁਸ਼ਕਲ ਨਾਲ ਕੱਟਦੇ। ਮੰਚ ਦਾ ਗਤੀਮਈ ਰੋਮਾਂਚ ਅਤੇ ਉਸ ਨਾਲ ਬੀਤਦੇ ਜਾਂਦੇ ਦਿਨ ਸਭ ਕੁਝ ਆਸਾਨ ਨਹੀਂ ਸੀ ਸਗੋਂ ਬਹੁਤ ਮੁਸ਼ਕਲ ਸੀ। वो मेरी पढ़ाई का आखिरी साल सी। इम्तिहान दे के मैं डैडी कोल गई सी ते उत्थे मेरी ते उन्हां दी लड़ाई हो गई। उन्होंने मैनू दिल्ली ड्रामा कंपीटिशन विच जाण तों रोकिया सी ते मैं विमल नूं वचन दे के आई सी कि हफ्ते बाद मैं रिहर्सल लई मुड़ आवांगी। पर डैडी ने विकराल रूप धार लिया। वह किसी शर्त ते मैनू जाण देण लई तैयार नहीं सन। कोई चारा बाकी नहीं रहा सी। अखीर मैं उन्हां दी मर्जी खिलाफ नाटक की तैयारी लई विमल कोल वापस पहुँच गई। कुछ दिनों तक मैं अपनी एक सहेली कोल रही। पर प्रबंध भी कदों तक चलता। दुनिया के दिखावे लिए मैं कदों तक अलग रहिंदी। उस विच है भी की सी। मैं शरेआम विमल नाल रहण लग पई ते डैडी नाल संपर्क संबंध सब कुछ टुट गया सी। नाटक कंपीटिशन बाद दो साल तक मैं ते विमल ने दिल्ली च ही स्थाई रंगमंच स्थापित करन दी हड भनवीं कोशिश की। पर कर्जे दे सिवाए कुछ हथ ना आया। इतों तक कि असी पैसे पैसे लिए मुहताज हो गए। वह कुंठित होंदा गया तो मैं उदास। अखीर एक दिन जो असी दोवें पूरी तरह निराश हो चुके सी विमल ने कहा
तू अपने पैरों ते खड़ी हो सकती है, किधरे नौकरी क्यों नहीं कर लैंदी? उदों तक मैं इस बारे सोचा ही नहीं सी, पर जीना तो सी। डैडी कोल मुड़ के जाण दा हुण सवाल ही नहीं उठदा सी। उन्हां दी बेरुखी ते जिद दा जवाब भी मैं ही देना सी। सच गल तां इह सी तिलक कि माँ की मौत बाद डैडी एक तरह नाल मेरे तो दूर ही हो गए सन। उन्हां दी अपनियां जरूरतां सन, गलत भी नहीं सन, पर वो अपनी उस जिंदगी नूं हमेशा मेरे तो छुपाउंदे रहे। शायद उन्हां नूं इह लगदा सी कि जिस दिन वो अपनी जिंदगी की असलीयत नूं मेरे सामने खोल देणगे, बाप दे अहुदे तों नीवें पै जाणगे। इसलिए वह हमेशा एक बाप वांग ही मेरे सामने पेश होंदे रहे। वो कदे मेरे लिए स्नेहमई दोस्त ना बन सके, मेरिया चाहतां नूं वो समझ ना सके। वो हमेशा मेरे सामने सवाल बन के ही खड़े हुए ते हमेशा मेरे तो जवाब ही मंगते रहे। यही जवाब देने लई मैं डूंघे पानी च उतर गई। गल्लां तो बहुत छोटियां होंदियां हन, पर उन्हां दे जवाब बहुत वड्डे हो जांदे हन। जिस घर च मां ना होवे उस घर दे बच्चियां नूं सारी जिंदगी वड्डे वड्डे जवाब ही देने पैंदे हन। अपनी होंद लई, आकांक्षावां ते सुपनियां लई, विहार ते समाजिक स्थिति दी गर्मियां लई, इत्थों तक कि रहन सहन ते खाण पीण लई वी मैं सारे जवाब देण लई पक्का निश्चा कर चुकी सी। पर अंदर ही अंदर बहुत डर भी रही सी, क्योंकि देह ते प्यार तो वड्डियां चीज़ां दा सामना हुण करना पैणा सी। तलखियां नाल अखां चार होणियां सन ते सच्चाइयां नाल मुकाबला सी। नैक्सट, विमल ने किसी नूं कह के मेरे लिए नौकरी लभ दित्ती। जदों मैं अपने होण वाले मालक नूं मिलण पहुंची तां दंग रह गई। दिल्ली च उंज वी दिखावट ते सजावट की कमी नहीं, पर बत्रा साहब का फ्लैट कुछ ज़्यादा ही सजावटी सी। उत्थे बड़ी शांति सी, उहदे घर च कोई नहीं सी। उह विधुर सी ते उहदियां कनपट्टियां दे वाल कुछ कुछ चिट्टे हो रहे सन। उम्र 40 दे नेड़े तेड़े ते नैण नक्श आरियां जाए। उहदियां अखां च बड़ी करुणा समाई हुई सी ते बुल्लां ते शालीनता की मुस्कुराहट हमेशा रहिंदी सी। उन्हें मैनू वेख्या, इज्जत नाल बिठाया, चाह पिलाई, दूजे दिन काम ते आउण दी आग्या दे दित्ती। मैं काम बारे जानना चाहिया तो बोलिया, तुहाडे लई कोई खास काम नहीं है, सिर्फ टैलीफोन कॉलां अटेंड करनियां हन, क्योंकि मैं ज़्यादातर बाहर रहना। तुसीं सवेरे 2 घंटे आके 10 बजे जा सकते हो, फिर 5 बजे आके कोई 8-8:30 बजे चले जाना। पहला तो मैं कुछ समझी नहीं, पर बत्रा दे सलूक ते शराफत तो मैं प्रभावित हुई सी। तो सचमुच बत्रा एक निहायत शरीफ आदमी साबित होया, इन्ना शरीफ कि उहदी शराफत लाचारी दीआं हद्दां छूण लगी। 3 दिन बाद मैं काम ते जाण लग पई। मेरा मन लगा रहे इसलिए बत्रे ने तरह तरह दीआं पत्रकावां मंगाउणियां शुरू कर दित्तियां। मेरी मेज़ ते फोन पिया हुंदा सी ते मैं पत्रकावां उलटदी पलटदी रहिंदी सी। कदे मन घबराउंदा तां उठ के लॉन च घुम्मण लगदी। बत्रा शराब का शौकीन सी, जदों बिना शराब दे हुंदा सी तां कुछ कुछ उजड ते भयानक भी लगदा सी। गिलास खाली करदे ही उहदे चेहरे ते करुणा आउण लगदी ते अखां दीआं कोरां नम हो के बड़ियां प्यारियां हो जांदियां सन। बुल्लां दी मुस्कुराहट तों शालीनता दिसण लगदी। बत्रे दी सज्जनता ते निष्कपटता शराब पी चुकण बाद ही उभरदी। उहनूं रिकॉर्डां दा बेहद शौक सी। पछमी संगीत विच हिंदुस्तानी दा सिर्फ एक ही रिकॉर्ड उस कोल सी जिहनूं उह अक्सर सुणिया करदा सी। शहर की रात और मैं ना शादो ना कारा फिरूं, जगमगाती जागती सड़कों पे आवारा फिरूं, गैर की बस्ती है कब तक दर बदर मारा फिरूं, ए गमे दिल क्या करूं, ए वाहिश्ते दिल क्या करूं। आज भी तिलक मैं बत्रे नूं याद करदी हाँ। खास तौर पर मैनूं वो लाइन याद आउंदी है जिन्हों दोहरा दोहरा के वह व्याकल जै घूमदा सी, गैर की बस्ती है कब तक दर बदर फिरूं, गैर की बस्ती है। तो उस गज़ल दीयां लाइनां मैनूं अज अग लाउंदियां हन। जिवें जिवें मेरी उम्र गुजरती जाती है मैनूं उन्हां लाइनां दे अर्थ साफ विखाई दिंदे जांदे हन। सवेरे 8 बजे मैं उस जिस बत्रे नूं वेख के नफरत नाल अख फेर लैंदी सी, उहनूं शाम वेले वेखण ते मेरे दिल दे किसी कोने च लगा जिहा हलोरे मारन लगदा। बहुत दिनां तक मैं तय ना कर सकी कि मैं बत्रे दे किस रूप नूं स्वीकार करां ते किहनूं नकार देवां। पहला मैनू लगा सी कि शायद उन्हें मैनू चंगी भली वेख के नौकरी ते रख लिया, तो शायद किसी दिन प्यार दी रंगीनी नाल भर के मेरे सामने आए। मैं प्रतिकार लई हर तरह तैयार सी, पर बत्रा कदे नहीं आया। उन्हें हमेशा ही कम दी गल कीती।
ਸ਼ਾਮ ਨੂੰ ਮੇਰੇ ਜਾਣ ਵੇਲੇ ਉਹ ਕਲੱਬ ਤੋਂ ਵਾਪਸ ਵੀ ਨਹੀਂ ਆਉਂਦਾ ਸੀ। ਮੇਰਾ ਕੰਮ ਸੀ ਫੋਨ ਕਰਨ ਵਾਲਿਆਂ ਦਾ ਨਾਂ ਅਤੇ ਪਤੇ ਨੋਟ ਕਰਨਾ, ਜਿਹਦੀ ਲਿਸਟ ਬਣਾ ਕੇ ਮੈਂ ਉਹਦੀ ਮੇਜ਼ 'ਤੇ ਛੱਡ ਜਾਂਦੀ ਸੀ। ਬਸ ਸਵੇਰੇ ਨਜ਼ਰ ਆਉਂਦਾ, ਗੱਲ ਕਰਦੀ, ਪਰ ਉਦੋਂ ਉਹਨੂੰ ਦੇਖਣ ਲਈ ਮੇਰਾ ਦਿਲ ਨਹੀਂ ਕਰਦਾ ਸੀ। ਸ਼ਾਇਦ ਆਦਮੀ ਦੀ ਖੂਬਸੂਰਤੀ ਉਹਦੀ ਬੇਹੋਸ਼ੀ 'ਚ ਹੈ। ਹੋਸ਼ 'ਚ ਆਇਆ ਹੋਇਆ ਆਦਮੀ ਬੜਾ ਚੱਲਦਾ ਪੁਰਜਾ ਅਤੇ ਛੋਟਾ ਲੱਗਦਾ ਹੈ। ਆਦਮੀਆਂ ਦੀ ਇਹੀ ਬੇਹੋਸ਼ੀ ਮੈਨੂੰ ਭਾਉਂਦੀ ਹੈ ਤਿਲਕ। ਜੇ ਆਦਮੀ ਗਿਣ ਗਿਣ ਕੇ ਕਦਮ ਰੱਖਦਾ ਹੈ, ਉਹ ਮੈਨੂੰ ਬੜਾ ਹੀ ਹੋਛਾ ਲੱਗਦਾ। ਇੱਕ ਦਿਨ ਬਾਰਿਸ਼ ਹੋ ਰਹੀ ਸੀ। ਬੱਤਰਾ ਦੀ ਕਾਰ 7 ਵਜੇ ਆ ਕੇ ਗੈਰੇਜ 'ਚ ਖੜ੍ਹੀ ਹੋ ਗਈ ਸੀ। ਮੇਰਾ ਮਨ ਸੰਦੇਹ ਕਾਰਨ ਧੜਕ ਪਿਆ। ਕਾਰ ਤੋਂ ਉਤਰ ਕੇ ਉਹ ਸਿੱਧਾ ਮੇਰੇ ਕੋਲ ਆਇਆ ਅਤੇ ਬੋਲਿਆ, ਕੋਈ ਫੋਨ ਆਇਆ ਸੀ? ਮੈਂ ਕਾਗਜ਼ ਦਾ ਪਰਚਾ ਉਸ ਵੱਲ ਵਧਾ ਦਿੱਤਾ। ਇੱਕ ਨਜ਼ਰ ਉਹਨੇ ਦੇਖਿਆ ਅਤੇ ਬੋਲਿਆ, ਮੇਰੀ ਮੇਜ਼ 'ਤੇ ਲਗਾ ਦਿਓ। ਉਹਦੀ ਗੈਰ ਮੌਜੂਦਗੀ ਵਿੱਚ ਕਮਰੇ 'ਚ ਜਾਂਦੇ ਹੋਏ ਮੈਨੂੰ ਦਹਿਸ਼ਤ ਨਹੀਂ ਹੁੰਦੀ ਸੀ, ਪਰ ਉਹਦੇ ਹੁੰਦੇ ਹੋਏ ਅਤੇ ਜਦੋਂ ਆਪ ਕਮਰੇ 'ਚ ਜਾ ਰਿਹਾ ਸੀ, ਉਹਦਾ ਇਹ ਕਹਿਣਾ ਮੈਨੂੰ ਮਤਲਬ ਤੋਂ ਖਾਲੀ ਨਾ ਲੱਗਾ। ਹਿੰਮਤ ਕਰਕੇ ਮੈਂ ਅੰਦਰ ਚਲੀ ਗਈ, ਪਰ ਹਰ ਪਲ ਮੇਰਾ ਸੰਦੇਹ ਕਿਸੇ ਬਿੜਕ ਨੂੰ ਸੁਣਨ ਲਈ ਧੜਕਦਾ ਰਿਹਾ। ਉਹ ਪਿੱਛੇ ਪਿੱਛੇ ਆਇਆ। ਮੈਂ ਬਿਜਲੀ ਵਾਂਗ ਤਿੜਕ ਜਾਣਾ ਚਾਹੁੰਦੀ ਸੀ, ਪਰ ਉਦੋਂ ਹੀ ਸੁਣਾਈ ਦਿੱਤਾ, ਮਿਸ ਸੇਰਾ, ਜੇ ਤੁਸੀਂ ਆਪਣੇ ਕਮਰੇ 'ਚ ਮੇਰਾ ਇੰਤਜ਼ਾਰ ਕਰ ਸਕੋ ਤਾਂ ਚੰਗਾ ਹੋਏਗਾ। ਜਾਣ ਵੇਲੇ ਜ਼ਰਾ ਮੇਰੇ ਤੋਂ ਪੁੱਛ ਕੇ ਜਾਣਾ, ਹੋ ਸਕਦਾ ਅੱਜ ਕੁਝ ਦੇਰ ਲਈ ਤੁਹਾਨੂੰ ਰੁਕਣਾ ਪਵੇ। ਬੰਗਲੇ 'ਚ ਕੋਈ ਨਹੀਂ ਸੀ। ਝਾੜੀਆਂ ਦੇ ਪਰਛਾਵੇਂ ਰਹੱਸ ਭਰੇ ਲੱਗ ਰਹੇ ਸਨ। ਮੈਂ ਕਮਰੇ 'ਚ ਆ ਕੇ ਚੁੱਪ ਚਾਪ ਬੈਠ ਗਈ। ਮਨ ਫਿਰ ਵੀ ਸ਼ੰਕਾਵਾਂ ਨਾਲ ਭਰਿਆ ਰਿਹਾ। ਬੱਤਰੇ ਨੇ ਆਪਣਾ ਬੂਹਾ ਬੰਦ ਕਰ ਰੱਖਿਆ ਸੀ, ਪਰ ਬਾਰੀ ਵਿੱਚ ਪਹਿਰੇਦਾਰ ਵਾਂਗ ਘੁੰਮਦਾ ਉਹਦਾ ਪਰਛਾਵਾਂ ਸਾਫ਼ ਦਿਸ ਰਿਹਾ ਸੀ। ਉਹ ਪਰੇਸ਼ਾਨ ਜਿਹਾ ਚੱਕਰ ਕੱਟ ਰਿਹਾ ਸੀ। ਸਾਰੇ ਕਮਰਿਆਂ 'ਚ ਖਾਮੋਸ਼ੀ ਸੀ। ਮੈਂ ਬਾਹਰ ਦੀ ਬੱਤੀ ਬੁਝਾ ਦਿੱਤੀ ਅਤੇ ਚੁੱਪ ਚਾਪ ਲੌਂਜ 'ਚ ਆ ਗਈ। ਹਨੇਰੇ 'ਚ ਉਹ 2 ਮੰਜ਼ਿਲਾ ਮਕਾਨ ਲੋਹੇ ਦੀ ਸਪਾਟ ਕੰਧ ਦਾ ਬਣਿਆ ਹੋਇਆ ਲੱਗ ਰਿਹਾ ਸੀ ਅਤੇ ਬੱਤਰੇ ਦੇ ਕਮਰੇ ਵਿੱਚ ਦੀਆਂ 2 ਰੋਸ਼ਨ ਬਾਰੀਆਂ ਚੈਕੋਰ ਅੱਖਾਂ ਵਾਂਗ ਲੱਗ ਰਹੀਆਂ ਸਨ। ਝਾੜੀਆਂ ਦੇ ਪਰਛਾਵਿਆਂ ਨੂੰ ਹਰਿਆਲੀ ਨੇ ਸੋਖ ਲਿਆ ਸੀ। ਪਿਛਵਾੜੇ ਦਾ ਸੁੱਕਾ ਬ੍ਰਿਜ ਵਿਸ਼ਾਲ ਕੰਕਾਲ ਵਾਂਗ ਬਾਂਹ ਪਸਾਰੇ ਸਾਰੇ ਮਕਾਨ ਨੂੰ ਸਮੇਟ ਲੈਣਾ ਚਾਹੁੰਦਾ ਸੀ ਅਤੇ ਬਿਜਲੀ ਦੇ ਸਿੱਧੇ ਸਮਾਨ ਅੰਤਰ ਕਸੇ ਹੋਏ ਤਾਰ ਮੱਥੇ 'ਤੇ ਪਏ ਦੁਰਭਾਗ ਦੀਆਂ ਲਕੀਰਾਂ ਵਾਂਗ ਅਟਲ ਸਨ। ਅਸਮਾਨ ਸੁੰਨਾ ਸੀ ਅਤੇ ਬੱਤਰੇ ਦਾ ਪਰਛਾਵਾਂ ਛਟਪਟਾਉਂਦੀ ਆਤਮਾ ਵਾਂਗ ਉਸ ਸੀਮਟ ਅਤੇ ਸੰਦੂਕ ਵਿੱਚ ਕੈਦ ਸੀ। ਮੇਰਾ ਮਨ ਬੇਚੈਨ ਹੋ ਗਿਆ। ਕਾਸ਼ ਕੋਈ ਫੋਨ ਹੀ ਕਰਦੇ ਤਾਂ ਖਾਮੋਸ਼ੀ ਦਾ ਇਹ ਮੇਰਾ ਘੇਰਾ ਟੁੱਟ ਜਾਂਦਾ, ਜਾਂ ਅਸਮਾਨ ਤੋਂ ਕੋਈ ਲੰਘਦਾ ਹੋਇਆ ਹਵਾਈ ਜਹਾਜ਼ ਹੀ ਗੁਜ਼ਰ ਜਾਏ ਤਾਂ ਕਿ ਤਾਰੀਕੀ ਅਤੇ ਮੌਤ ਦੀ ਚੁੱਪੀ ਦਾ ਇਹ ਆਲਮ ਗੂੰਜ ਜਾਏ। ਪਰ ਕੁਝ ਨਾ ਹੋਇਆ। ਦੂਰ ਸੜਕ ਤੋਂ ਇੱਕ ਕਾਰ ਤੱਕ ਨਾ ਲੰਘੀ। ਬਸੇਰੇ ਵੱਲ ਜਾਂਦੇ ਹੋਏ ਪੰਛੀਆਂ ਦਾ ਕੋਈ ਝੁੰਡ ਉੱਪਰੋਂ ਦੀ ਨਾ ਲੰਘਿਆ। ਕੁਝ ਦੂਰ ਤੱਕ ਸੜਕ 'ਤੇ ਲੱਗਾ ਬਿਜਲੀ ਦਾ ਬੱਲਬ ਵੀ ਜੇ ਇੱਕਦਮ ਬੁੱਝ ਜਾਂਦਾ ਤਾਂ ਹਨੇਰਾ ਫੈਲਣ ਨਾਲ ਹੀ ਜ਼ਿੰਦਗੀ ਦਾ ਅਹਿਸਾਸ ਹੁੰਦਾ। ਪਰ ਕੁਝ ਵੀ ਨਾ ਹੋਇਆ। ਬੱਤਰੇ ਦਾ ਕੈਦ ਪਰਛਾਵਾਂ ਹੀ ਜੇ ਕਦੇ ਰੁਕਦਾ ਤਾਂ ਵੀ ਸ਼ਾਇਦ ਕੋਈ ਆਵਾਜ਼ ਆਉਂਦੀ। ਕਦੇ ਕਦੇ ਤੇਜ਼ੀ ਨਾਲ ਭੱਜਦੀ ਹੋਈ ਸ੍ਰਿਸ਼ਟੀ ਵੀ ਇੱਕਦਮ ਰੁਕੀ ਰੁਕੀ ਹੋਈ ਲੱਗਦੀ ਹੈ, ਜਿਵੇਂ ਕਿਸੇ ਨੇ ਉਹਦਾ ਸਾਹ ਖਿੱਚ ਲਿਆ ਹੋਵੇ। ਤਾਂ ਕਿਸੇ ਚੀਜ਼ ਦਾ ਰੁਕਣਾ ਜ਼ਿੰਦਗੀ ਦਾ ਲੱਛਣ ਬਣ ਜਾਂਦਾ ਹੈ, ਕਿਉਂਕਿ ਉਹਦੇ ਰੁਕਦੇ ਹੀ ਇੱਕ ਲੈ 'ਚ ਭੱਜਣ ਦੀ ਮਜਬੂਰੀ ਕਈ ਆਵਾਜ਼ਾਂ 'ਚ ਚੀਖ ਕੇ ਠਹਿਰ ਜਾਂਦੀ ਹੈ। ਮੇਰਾ ਮਨ ਕੀਤਾ ਮੈਂ ਚੀਖ ਪਵਾਂ ਕਿ ਮੈਂ ਸੀਮੈਂਟ ਦੇ ਸੰਦੂਕ 'ਚ ਕੈਦ ਉਹ ਪਰਛਾਵਾਂ ਡਰ ਕੇ ਰੁਕ ਜਾਏ ਤਾਂ ਕਿ ਪਿਛਵਾੜੇ ਖੜ੍ਹੇ ਕੰਕਾਲ ਹੋਏ ਬਿਰਛ ਦੀਆਂ ਬਾਹਾਂ ਚਰ ਚਰ ਕਰਕੇ ਟੁੱਟ ਜਾਣ ਅਤੇ ਬਾਰੀਆਂ ਦੀ ਚਕੋਰ ਰੋਸ਼ਨੀ ਦੀਆਂ ਅੱਖਾਂ ਹਨੇਰੇ 'ਚ ਡੁੱਬ ਜਾਣ। ਪਰ ਮੇਰੀ ਆਵਾਜ਼ ਨਾ ਨਿਕਲੀ। ਮੈਂ ਡਰੀ ਹੋਈ ਘਾਹ 'ਤੇ ਬੈਠੀ ਰਹੀ ਅਤੇ ਕਈ ਪਲਾਂ ਬਾਅਦ ਕੈਦ ਪਰਛਾਵੇਂ ਦੀ ਆਵਾਜ਼ ਸੁਣਾਈ ਦਿੱਤੀ। ਓ ਗੋਡ, ਓ ਗੋਡ! ਜੇ ਦੁਨੀਆਂ 'ਚ ਆਵਾਜ਼ਾਂ ਨਾ ਹੁੰਦੀਆਂ ਤਾਂ ਕਿੰਨੀ ਬਦਸੂਰਤ ਅਤੇ ਬੇਰੌਣਕ ਹੁੰਦੀ, ਅਤੇ ਆਵਾਜ਼ਾਂ 'ਚ ਇਕੱਲੇਪਨ ਦਾ ਦਰਦ ਨਾ ਹੁੰਦਾ ਤਾਂ ਕਿੰਨੀ ਬੇਮਾਨੀ ਅਤੇ ਸੁੰਨੀ ਹੁੰਦੀ ਇਹ ਦੁਨੀਆ। ਇਕੱਲੇਪਨ ਦੇ ਦਰਦ ਵਿੱਚ ਝਿਲ ਮਿਲਾਉਂਦੀਆਂ ਯਾਦਾਂ ਨਾ ਹੁੰਦੀਆਂ ਤਾਂ ਇਹ ਦੁਨੀਆ ਕਿੰਨੀ ਉਦਾਸ ਅਤੇ ਖਾਮੋਸ਼ ਹੁੰਦੀ। ਜੇ ਝਿਲ ਮਿਲਾਉਂਦੀਆਂ ਯਾਦਾਂ 'ਚ ਕਸਕ ਨਾ ਹੁੰਦੀ ਤਾਂ ਸਦੀਆਂ ਪਹਿਲਾਂ ਕਿਸੇ ਸਰਜਨ ਦੇ ਦਿਲ ਨੂੰ ਆਤਮਾ ਦਾ ਮਾਪ ਦੇ ਦਿੱਤਾ ਹੁੰਦਾ ਅਤੇ ਮੁੱਠੀ ਭਰ ਮਾਸ ਦਾ ਲੋਥੜਾ ਜਿਹਦਾ ਨਾਂ ਆਤਮਾ ਹੁੰਦਾ ਮੌਤ ਨਾਲ ਮਰ ਜਾਇਆ ਕਰਦਾ। ਚੰਗਾ ਹੋਇਆ ਕਿ ਇੰਜ ਨਹੀਂ ਹੋਇਆ, ਨਹੀਂ ਤਾਂ ਇਹ ਕੀਮਤੀ ਦੁਨੀਆ ਕਦੇ ਸਾਡੇ ਹੱਥ ਨਾ ਆਈ ਹੁੰਦੀ ਅਤੇ ਆਤਮਾ ਦੀ ਬੇਚੈਨੀ ਨੂੰ ਕਿਸੇ ਮਰਜ਼ ਦਾ ਨਾਂ ਦਿੱਤਾ ਗਿਆ ਹੁੰਦਾ। ਅਤੇ ਜਿਵੇਂ ਦਿਲ ਦੀ ਧੜਕਣ ਦਾ ਇਲਾਜ ਹੁੰਦਾ ਹੈ, ਉਂਝ ਹੀ ਸ਼ਾਇਦ ਉਹਦਾ ਵੀ ਇਲਾਜ ਹੁੰਦਾ। ਉਹ ਗੋਡ, ਉਹ ਗੋਡ! ਆਵਾਜ਼ ਅਜੇ ਵੀ ਆ ਰਹੀ ਅਤੇ ਕੈਦ ਪਰਛਾਵੇਂ ਦੀ ਆਤਮਾ ਬੇਚੈਨ ਹੈ। ਹੁਣ ਵੀ ਇਹੀ ਲੱਗਦਾ ਮੈਨੂੰ,
खैर मेरे जाण दा वेला हो गया सी, पर मैं हिम्मत ना कर सकी कि बत्रा कोल जाके कहां हुण मैं जा रही हाँ। यही सोच रही सी कि बाहर वाले वरांडे की रोशनी जग पई ते बत्रा बाहर आया। भिजी हुई घा च मेरे कपड़े भी भिज गए सन। वेखदे मैं उठ खलोती, कोल आके बत्रे ने कहा, इत्थे आ मेरे नाल। ते उहदी भरी हुई उदासी दे वस खिची हुई मैं चल पई। कमरे च पहुँच के बत्रे ने एक तस्वीर वाल इशारा किया, इनू वेख, बड़ी खूबसूरत तस्वीर सी, सुंदरता दी मूरत पर बड़ी सादा, अजिही खूबसूरती सी जो किसी औरत दे मन नू भी छू देवे। झिझकदे हुए मैं पुछया, इह तुहाडी बीवी है? बत्रा एकदम खुल के हसया, ओ गॉड की बक रही है। तो वह हसता रहा कुछ पल पहला सुने हुए ओ गॉड इस वेले दे कई उन्हां शब्दां च जमीन आसमान का फर्क सी। बत्रा हर पल मेरे लिए रहस्यमई हुंदा जा रहा सी। वह बोलिया, मैनू नहीं पता है कि दी तस्वीर है, सचमुच नहीं जानता। दंगियां च जदों रावलपिंडी तो भज्जिया सी तां लाहौर स्टेशन ते कतल होए लोगों के समाना च धुप्प विच इहदा फ्रेम चमकदा नज़र आया। उदों मैं इस तस्वीर नू देखिया सी ते वेखदा ही रह गया। उत्थों मौत दे घाट उतरे लोगों की बतौर यादगार मैं इहनू किसी तरह लै आया। इहदा फ्रेम सोने का है, इत्थे पहुँचण ते पता लगा। पता नहीं लियाउण वाला इहनू इस कीमती फ्रेम कारण लिया रहा सी जां तस्वीर लई। मैं इहनू चुक के लियाया, ये मेरे पंजाब की तस्वीर है, ये मेरी माँ नाल भी बहुत मिलती है, बीवी नाल भी ते भैन नाल भी। मैं चुपचाप सुनती रही। एक टक उपर देखण बाद एकदम बोलिया, तेरे नाल भी बहुत मिलती है ये तस्वीर। मैं शर्मा के रह गई पर कुछ समझ ना सकी कि की जवाब देवां। ते इंजी दिन गुजरते गए। नैक्सट। इस दौरान विमल एकदम टुट गया सी। उहदा विहार कदे कदे बड़ा रुखा हो जांदा सी। वो एक ही गल कहिंदा हुंदा सी, हुण इहनां क्लासीकल नाटकां नाल काम नहीं चलेगा, सानू कुछ होर करना पएगा। मेरी समझ नहीं आ रहा सी कि वो कुछ होर की करना चाहुंदा सी। कदे कदे वो पैसे वालियां कोल अनुदान लई भजदा सी, कदे किधरे अर्जी दिंदा सी, पर जिस तरह दे वो नाटक करना चाहुंदा सी उस लई किधरों भी मदद नहीं मिल रही सी। साडा ट्रिप खिलर गया सी, वो सचमुच कल्ला रह गया सी। हार के वो फैक्ट्रियां दे ड्रामैटिक क्लबां नाल दशहरे दिवाली ते रामलीला तक करन लग पिया सी। परिवार नियोजन लई प्रचारवादी ड्रामिआं च हिस्सा लैण लग पिया सी। इस सब करदे हुए बुरी तरह हारदा गया। इसे दौरान उहदे कई नवें दोस्त बने जो घर च इकट्ठे हुंदे सन। वो सारे पता नहीं कित्थों कित्थों दीआं गल्लां करदे सन। मैनूं वो गल्लां समझ आउंदीआं सन, सत्ता सरकार पूंजीवाद शोषण ते अर्थव्यवस्था दीआं, वर्ग संघर्ष दीआं नहीं। ते एक दिन विमल मैनूं कल्ला छड़ के किधरे चला गया, अपनी हार ते बेचैनी नूं नाल लए हुए। कई वरे उहदा कोई पता ना लगा। फिर पता लगा वो आंध्रा विच क्रांतिकारियां नाल है ते उत्थे किधरे ही फड़िया गया। तिलक मासूम दे ते खूबसूरत तस्वीरां सोने दे फ्रेमां च बंद हुंदियां हन। कुछ करके जीण दी चाह रखण वाले कुत्तियां वांग इधर उधर भटक रहे हन जां फड़े जा रहे हन। ते उस उपर रब दा हत्थ है जो शराब पी के शराफत नाल घूम रहा है। बत्रे कोल मैनूं नौकरी दिवा के विमल अपने उत्ते पछताउंदा रहा सी, क्योंकि मेरी नौकरी कर लैण बाद वो आप सोचता सी कि सिर्फ फोन रिसीव करन लई किसी नौकर रखण दी की लोड़ हो सकती है। जे रख्या भी जाए तो 400 रुपए तनखाह लई क्यों दित्ते जा रहे हैं। कदे कदे विमल नाल मेरी लड़ाई भी हुंदी सी। इसे गल नूं लै के वह मेरी मंजी तो उठ के चला जांदा सी। दो दिन असी बोलते नहीं सी, पर बाद च किसी गल ते ढिल्ला पै जांदा सी ते मैनूं प्यार नाल फड़ के गलती मन लैंदा हुंदा सी। नैक्सट। तिलक, मैं गवाह हाँ इस गल दी कि जदों आदमी दा यकीन टुटदा है तो दृश्य किन्ना दुखदाई हुंदा है। शुरू च मैं समझ रही सी कि विमल अंदर किहड़ा ज्वालामुखी उबल पैण लई मचल रहा है। एकांत दे पलां चों मैनूं समझदा सी इकल्ले नाटक किवें जी सकदे हन। इहदे लई सारी सांस्कृतिक हवा दा बदलना जरूरी है। जदों तक लोगों के रुझान नहीं बदलणगे नाटक सफल नहीं होणगे। लोगों नूं हसाउण ते उहनां दीआं शामां रंगीन करन लई मैं कदों तक इहनां नाटकां नूं करदा रहांगा। एक पासे इहो जिहियां गल्लां करदा सी, दूजे पासे उह इस गल तों दुखी भी सी कि मैनूं नौकरी करनी पै रही है। वो मेरे ते पूर्ण अधिकार चाहुंदा सी। वो कदे कदे मैनूं बड़ियां अजीब नज़रां नाल वेखदा सी। बत्रे बारे जानबुझ के वो मेरे तो कुछ नहीं पुछदा सी ते उहदा ये ना पुछना ही बहुत खतरनाक सी।
ਹੁਣ ਮੈਨੂੰ ਲੱਗਦਾ ਹੈ ਕਿ ਉਹਨਾਂ ਦਿਨਾਂ 'ਚ ਨਿਸ਼ਚੇ ਹੀ ਉਹਦੇ ਮਨ ਵਿੱਚ ਬਾਰ ਬਾਰ ਇਹੀ ਗੱਲ ਉੱਠਦੀ ਸੀ ਕਿ ਮੈਂ ਬੱਤਰੇ ਨਾਲ ਕਿਸ ਸਮਝੌਤੇ 'ਤੇ ਪਹੁੰਚ ਗਈ ਹਾਂ। ਆਪਣੇ ਸ਼ੱਕ ਦੇ ਬਾਵਜੂਦ ਉਹ ਮੈਨੂੰ ਬਰਦਾਸ਼ਤ ਕਰਦਾ ਸੀ। ਹਰ ਸੱਤਵੇਂ ਅੱਠਵੇਂ ਦਿਨ ਉਹ ਝਗੜਨ ਲੱਗ ਪੈਂਦਾ ਬਗੈਰ ਕਿਸੇ ਗੱਲ ਦੇ, ਫਿਰ ਆਪਣੇ ਆਪ ਹੀ ਠੀਕ ਹੋ ਜਾਂਦਾ। ਪਰ ਉਹਨਾਂ ਦਿਨਾਂ 'ਚ ਮੈਂ ਵੇਖਿਆ ਕਿ ਉਹ ਅੰਤਰਮੁਖੀ ਹੁੰਦਾ ਜਾਂਦਾ ਸੀ ਅਤੇ ਜਾਣ ਪਛਾਣ ਵਾਲੇ ਸਾਰੇ ਲੋਕਾਂ ਨੂੰ ਸ਼ੱਕ ਦੀ ਨਜ਼ਰ ਨਾਲ ਵੇਖਦਾ ਸੀ। ਹਰ ਉਸ ਆਦਮੀ ਦੀ ਜਿਸ ਦੀ ਉਹਨੇ ਕਦੇ ਪਹਿਲਾਂ ਤਾਰੀਫ ਕੀਤੀ ਸੀ ਉਹਦੀ ਬੁਰਾਈ ਕਰਨ ਲੱਗਦਾ ਸੀ। ਫਿਰ ਵੀ ਇੰਨਾ ਬੁਰਾ ਨਹੀਂ ਸੀ ਇਹ ਸਭ, ਫਿਰ ਵੀ ਸਭ ਤੋਂ ਉਹਦਾ ਵਿਸ਼ਵਾਸ ਲਗਾਤਾਰ ਟੁੱਟਦਾ ਜਾ ਰਿਹਾ ਸੀ। ਇੱਕ ਵਾਰ ਉਹਨੇ ਨਾਟਕ ਖੇਡਣ ਦੀ ਪੂਰੀ ਤਿਆਰੀ ਕੀਤੀ ਸੀ। ਦਿਨ ਰਾਤ ਕਾਪੀਆਂ ਬਣਾਉਂਦਾ ਰਿਹਾ, ਸੈੱਟ ਡਿਜ਼ਾਈਨ ਕਰਦਾ ਰਿਹਾ ਅਤੇ ਪ੍ਰਕਾਸ਼ ਵਿਵਸਥਾ ਬਾਰੇ ਸੋਚਦਾ ਰਿਹਾ। ਪਰ ਲੋਕਾਂ ਨੇ ਵਾਅਦਾ ਕਰਕੇ ਵੀ ਸਹਾਰਾ ਨਾ ਦਿੱਤਾ। ਉਹ ਨਿਰਾਸ਼ ਹੋ ਗਿਆ, ਬਿਮਾਰਾਂ ਵਾਂਗ ਸਾਰਾ ਦਿਨ ਪਿਆ ਰਹਿੰਦਾ। ਰਾਤ ਨੂੰ ਜਦੋਂ ਮੈਂ ਮੁੜਦੀ ਉਹਨੂੰ ਉਦਾਸ ਵੇਖ ਕੇ ਉਹਨੂੰ ਬਹਿਲਾਉਣ ਦੀ ਕੋਸ਼ਿਸ਼ ਕਰਦੀ। ਕੁਛ ਦੇਰ ਬਾਅਦ ਉਹ ਮੇਰੇ ਸਰੀਰ ਵੱਲ ਚਾਹਤ ਨਾਲ ਵੇਖ ਕੇ ਹੱਸਣ ਮੁਸਕਰਾਉਣ ਲੱਗਦਾ। ਉਹਦੇ ਮਨ 'ਤੇ ਜੰਮੀ ਹੋਈ ਨਿਰਾਸ਼ਾ ਅਤੇ ਹਾਰ ਦੇ ਨਿਸ਼ਾਨ ਜਿਵੇਂ ਕੁਝ ਕੁਝ ਹਟਣ ਲੱਗਦੇ। ਕੁਝ ਦੇਰ ਲਈ ਵਿਮਲ ਪਹਿਲੇ ਵਰਗਾ ਸੋਹਣਾ, ਮੁਕਤ ਅਤੇ ਸਿਆਣਾ ਲੱਗਦਾ। ਅਸੀਂ ਨਾਲ ਨਾਲ ਲੰਮੇ ਪਏ, ਫਿਰ ਸੁਪਨੇ ਬੁਣਦੇ, ਇਹ ਉਮੀਦ ਕਰਦੇ ਕਿ ਅਖੀਰ ਸਾਨੂੰ ਸਫਲਤਾ ਮਿਲੇਗੀ। ਪਰ ਇਹ ਅਜੀਬ ਗੱਲ ਸੀ ਕਿ ਉਹਨਾਂ ਦਿਨਾਂ 'ਚ ਉਹਦੀਆਂ ਭਾਵਨਾਵਾਂ ਦਾ ਜੋਸ਼, ਕਲਪਨਾ ਦੀ ਉਡਾਨ ਅਤੇ ਆਤਮ ਵਿਸ਼ਵਾਸ ਸਿਰਫ ਉਹਨਾਂ ਪਲਾਂ ਵਿੱਚ ਹੀ ਉੱਭਰਦਾ ਸੀ ਜੋ ਮਦਹੋਸ਼ੀ ਦੇ ਹੁੰਦੇ ਸੀ। ਸ਼ਾਇਦ ਉਦੋਂ ਉਹਦੀ ਪੂਰੀ ਹੋਂਦ ਸਾਰਥਕਤਾ ਪਾਉਣ ਲਈ ਮਚਲਦੀ ਸੀ। ਜਿੰਨੇ ਵੀ ਉਹ ਪਲ ਸਨ ਉਹ ਬੜੇ ਕੀਮਤੀ ਸਨ, ਸਰੀਰ ਦੀ ਪਿਆਸ ਦੇ ਨਹੀਂ, ਆਤਮ ਵਿਸ਼ਵਾਸ ਦੇ ਵੀ। ਅਸੀਂ ਦੋਵੇਂ ਆਪਣੀਆਂ ਸਥਿਤੀਆਂ ਨਾਲ ਪੂਰੀ ਤਰ੍ਹਾਂ ਜਾਣੂ ਹੁੰਦੇ ਹੋਏ, ਆਪਣੀ ਕੰਡਿਆਲੀ ਸੀਮਾ ਨੂੰ ਸਮਝਦੇ ਹੋਏ ਵੀ ਅਜਿਹੀਆਂ ਯੋਜਨਾਵਾਂ ਬਣਾਉਂਦੇ ਸੀ ਜੋ ਪੂਰੀਆਂ ਹੋਣੀਆਂ ਮੁਸ਼ਕਲ ਨਹੀਂ ਜਾਪਦੀਆਂ ਸੀ। ਸਾਡੇ ਘਰ ਦੇ ਸਾਹਮਣੇ ਇੱਕ ਸਿੰਬਲ ਦਾ ਰੁੱਖ ਸੀ। ਉਹ ਦਰਖਤ ਅੱਜ ਵੀ ਮੇਰੀ ਸਿਮਰਤੀ 'ਚ ਉਲਝਿਆ ਹੋਇਆ ਹੈ। ਉਹਦੇ ਤਣੇ ਅਤੇ ਕੰਡੇ ਸਨ, ਉੱਚਾਈ ਬਹੁਤ ਸੀ। ਉਹਦੀਆਂ ਖੁੱਲ੍ਹੀਆਂ ਬਾਹਾਂ ਅਸਮਾਨ ਦੀ ਨੀਲੀ ਪਿੱਠ ਭੂਮੀ ਤੱਕ ਫੈਲੀਆਂ ਹੋਈਆਂ ਸੀ ਅਤੇ ਸ਼ਾਖਾਵਾਂ 'ਤੇ ਮਾਨਸਲ ਲਾਲ ਫੁੱਲ ਸਨ। ਵਿਮਲ ਜਦੋਂ ਸੁਪਨਿਆਂ ਦੀਆਂ ਗੱਲਾਂ ਬੜੀ ਗੰਭੀਰਤਾ ਅਤੇ ਜ਼ੋਰ ਸ਼ੋਰ ਨਾਲ ਕਰਦਾ ਸੀ ਤਾਂ ਉਹਦੀਆਂ ਬਾਹਾਂ ਵੀ ਸਿੰਬਲ ਦੀਆਂ ਬਾਹਾਂ ਵਾਂਗ ਮਜ਼ਬੂਤੀ ਨਾਲ ਫੈਲੀਆਂ ਹੁੰਦੀਆਂ ਸਨ। ਉਹਦੇ ਸਰੀਰ ਬਾਹਾਂ 'ਤੇ ਪਸੀਨੇ 'ਤੇ ਕੰਡੇ ਉੱਭਰ ਆਉਂਦੇ ਸਨ ਅਤੇ ਮੈਂ ਮੁਗਧ ਹੋਈ ਦੇਖਦੀ ਰਹਿ ਜਾਂਦੀ ਸੀ। ਇੱਕਦਮ ਸੰਮੋਹਿਤ ਹੋਈ, ਮਨ ਕਰਦਾ ਸੀ ਕਿ ਇਹਨਾਂ ਮਜ਼ਬੂਤ ਬਾਹਾਂ ਦੇ ਫੈਲਾਅ 'ਚ ਮੈਂ ਫੈਲ ਜਾਵਾਂ ਅਤੇ ਪਸੀਨੇ ਦੇ ਸਾਰੇ ਕੰਡੇ ਮੇਰੇ ਸਰੀਰ 'ਚ ਦਹਿਕਦੇ ਡੰਗ ਵਾਂਗ ਡੰਗੇ ਜਾਣ ਅਤੇ ਮਾਨਸਲ ਲਾਲ ਫੁੱਲ ਮੇਰੇ ਸਰੀਰ 'ਚ ਖਿੜ ਪੈਣ। ਪਰ ਵਿਮਲ ਨੂੰ ਉਹ ਇਮਾਨਦਾਰੀ ਭਰੇ ਪਲ ਕਦੇ ਕਦਾਈ ਮਿਲਦੇ ਸੀ, ਵਿਸ਼ਵਾਸ ਦੇ ਉਹ ਪਲ ਉਸ ਕੋਲ ਵੀ ਘੱਟ ਹੁੰਦੇ ਸੀ। ਉਹ ਆਪ ਮਜਬੂਰ ਸੀ, ਦਿਨ ਬ ਦਿਨ ਉਹਦਾ ਮਨ ਸ਼ੰਕਿਤ ਹੁੰਦਾ ਜਾਂਦਾ ਸੀ। ਹੁਣ ਉਹ ਬੜੀ ਮੁਸ਼ਕਿਲ ਨਾਲ ਕਿਸੇ ਵੀ ਗੱਲ ਨੂੰ ਸੱਚ ਮੰਨਦਾ ਸੀ। ਵਿਮਲ ਵਰਗਾ ਅੱਖਾਂ ਬੰਦ ਕਰਕੇ ਗੱਲ ਮੰਨ ਲੈਣ ਵਾਲਾ ਆਦਮੀ ਜਦੋਂ ਖੁੱਲ੍ਹੀਆਂ ਅੱਖਾਂ ਨਾਲ ਵੇਖਦੇ ਹੋਏ ਵੀ ਕਿਸੇ ਗੱਲ 'ਤੇ ਇੱਕਦਮ ਵਿਸ਼ਵਾਸ ਕਰਨ ਲਈ ਤਿਆਰ ਨਹੀਂ ਹੁੰਦਾ ਸੀ। ਬੱਤਰੇ ਦੇ ਬੰਗਲੇ ਦੇ ਨੇੜੇ ਨੇੜੇ ਉਹ ਚੱਕਰ ਕੱਟਦਾ ਅਤੇ ਮੇਰੇ ਤੋਂ ਆਪਣੇ ਮਨ ਦੇ ਚੋਰ ਨੂੰ ਛੁਪਾਉਂਦਾ ਸੀ। ਹੰਕਾਰ ਉਹਦਾ ਇੰਨਾ ਵੱਡਾ ਸੀ ਕਿ ਚਾਹੁੰਦੇ ਹੋਏ ਵੀ ਉਹ ਮੇਰੇ ਸਾਹਮਣੇ ਇੱਕਦਮ ਖੁੱਲ੍ਹ ਕੇ ਨਹੀਂ ਬੋਲਦਾ ਸੀ। ਜਦੋਂ ਮੈਂ ਕੰਮ ਕਰਕੇ 8 ਵਜੇ ਬੱਸ ਰਾਹੀਂ ਮੁੜਨ ਲੱਗਦੀ ਤਾਂ ਇੱਕ ਅੱਧ ਵਾਰੀ ਉਹ ਮੈਨੂੰ ਨੇੜੇ ਤੇੜੇ ਮਿਲ ਗਿਆ। ਜਿੱਥੋਂ ਤੱਕ ਮੈਨੂੰ ਪਤਾ ਸੀ ਉਹ ਬਸਤੀ 'ਚ ਉਹਦਾ ਕੋਈ ਦੋਸਤ ਵੀ ਨਹੀਂ ਰਹਿੰਦਾ ਸੀ, ਪਰ ਉਹ ਝੂਠ ਮੂਠ ਉੱਧਰ ਜਾਣ ਦਾ ਕਾਰਨ ਦੱਸ ਹੀ ਦਿੰਦਾ ਸੀ। ਪਹਿਲਾਂ ਤਾਂ ਮੈਂ ਨਾ ਸਮਝੀ, ਪਰ ਜਦੋਂ ਮੇਰੇ ਘਰ ਪਹੁੰਚਣ ਦੇ ਅੱਧੇ ਘੰਟੇ ਬਾਅਦ ਹੀ ਪਹੁੰਚਣ ਲੱਗਾ ਤਾਂ ਮੈਨੂੰ ਯਕੀਨ ਹੋ ਗਿਆ ਕਿ ਵਿਮਲ ਜ਼ਰੂਰ ਹੀ ਆਪਣੀ ਕੁੱਟਣ ਦੇ ਮਾਨਸਿਕ ਅਸੰਤੋਸ਼ ਕਾਰਨ ਬੱਤਰੇ ਦੇ ਬੰਗਲੇ ਵੱਲ ਹੀ ਰੋਜ਼ ਜਾਂਦਾ ਸੀ। ਉਹਦੀ ਨਾਕਾਮੀ ਅਤੇ ਅਸੰਤੋਸ਼ ਨੇ ਕੀ ਰੂਪ ਲੈਣੇ ਸ਼ੁਰੂ ਕਰ ਦਿੱਤੇ। ਇੱਕ ਦਿਨ ਮੈਂ ਉਹਨੂੰ ਆਪਣੇ ਪਿੱਛੇ ਪਿੱਛੇ ਆਉਂਦੇ ਵੇਖ ਹੀ ਲਿਆ, ਪਰ ਇਹ ਜਾਣਨ ਲਈ ਕਿ ਉਹ ਕੀ ਕਰਦਾ ਮੈਂ ਅਣਜਾਣ ਬਣ ਕੇ ਬੱਸ ਸਟਾਪ 'ਤੇ ਰੁਕ ਗਈ। ਉਹ ਇੱਕ ਦਰਖਤ ਤੋਲੇ ਹਨੇਰੇ 'ਚ ਉਦੋਂ ਤੱਕ ਖੜਾ ਰਿਹਾ ਜਦ ਤੱਕ ਮੈਂ ਬੱਸ 'ਚ ਚੜ੍ਹ ਕੇ ਚਲੀ ਨਹੀਂ ਗਈ। ਅਤੇ ਉਸ ਦਿਨ ਵੀ ਉਹ ਹਮੇਸ਼ਾ ਵਾਂਗ 1 ਘੰਟਾ ਦੇਰ ਨਾਲ ਘਰ ਆਇਆ। ਮੈਂ ਪੁੱਛਿਆ ਕਿੱਥੇ ਚਲੇ ਜਾਂਦਾ ਹੈ ਵਿਮਲ, ਤਾਂ ਉਹਨੇ ਉਹੀ ਪੁਰਾਣਾ ਜਵਾਬ ਦਿੱਤਾ, ਮੈਂ ਚਾਂਦਨੀ ਚੌਂਕ ਗਿਆ ਸੀ। ਮਨ 'ਚ ਆਇਆ ਕਹਾਂ ਕਿ ਸੁੰਦਰ ਨਗਰ 'ਚ ਹੁਣੇ 1 ਘੰਟਾ ਪਹਿਲੇ ਕੌਣ ਘੁੰਮ ਰਿਹਾ ਸੀ, ਪਰ ਉਹਦੀ ਘੁੱਟਣ ਇੰਨੀ ਭਾਰੀ ਲੱਗਦੀ ਸੀ ਕਿ ਮੈਂ ਕੁਝ ਵੀ ਨਾ ਕਹਿ ਸਕੀ। ਵਿਮਲ ਦਾ ਇਸ ਤਰ੍ਹਾਂ ਕੁੜਨਾ, ਆਪਣੇ ਆਪ ਨੂੰ ਸਤਾਉਣਾ ਮੈਨੂੰ ਬੜਾ ਦੁੱਖ ਦਿੰਦਾ ਸੀ। ਮਨ 'ਚ ਆਉਂਦਾ ਸੀ ਨੌਕਰੀ ਛੱਡ ਦੇਵਾਂ ਤਾਂ ਵਿਮਲ ਦੇ ਦਿਲ ਦਿਮਾਗ 'ਤੇ ਕੁੰਡਲੀ ਮਾਰ ਕੇ ਬੈਠਾ ਹੋਇਆ ਇਹ ਸ਼ੱਕ ਤਾਂ ਸੱਪ ਸ਼ਾਇਦ ਮਰ ਜਾਏ, ਪਰ ਜ਼ਿੰਦਗੀ ਬੜੀ ਜ਼ਾਲਮ ਹੈ, ਨੌਕਰੀ ਛੱਡਣ ਦਾ ਮਤਲਬ ਸੀ ਭੁੱਖਿਆ ਮਰਨਾ। ਨੈਕਸਟ।
इसे दौरान मेरे डैडी ने दो बच्चों वाली उस खूबसूरत विधवा नाल ब्याह कर लिया ते उधमपुर छौणी च पोस्टिड सन। वो मैं पता लग गया सी पर हुण मेरा उन्हां नाल लेना देना भी कुछ नहीं रह गया सी। कदे कदे मन च कुछ आउंदा भी पर हुण उन्हां दे ब्याह करा लैण मगरों सब कुछ खत्म हो गया सी। विमल की उदासी कारण मेरी हिम्मत टुटदी जांदी सी। उहदियां अखां दे जिहड़े सुपने हौली हौली मर रहे सन उस नाल मैनूं बड़ी पीड़ हुंदी सी पर मेरे कोल अजिहा कुछ भी नहीं सी कि मैं उस लई कुछ कर सकदी। मन आत्मा ते शरीर उस वेले एकदम झूठे पै जांदे सन जदों आदमी कोल कम नहीं हुंदा। सभना की निरर्थकता सामने आउण लगदी है। आत्मा की मुक्त उडान मन की खूबसूरती ते शरीर का बेरोक उपभोग उदों तक दिंदा जदों आदमी कोल करन लई कुछ हुंदा है। बत्रा दे घर दे चारों पासे रात दे 8 बजे तक व्याकुल ते बेचैन चक्कर लगाउंदे होए विमल दा परछावां मैनूं अजे भी दिखाई दिंदा है। आदमी परछावियां च बदल के किन्ना दुख पाउंदा है। बत्रे दा परछावां ते उस तों बाद उसे तरह भटकदा होया विमल दा परछावां। नैक्सट ते एक दिन बेहद निराश होकर विमल मुंबई चला गया। उत्थों मैनूं सिर्फ 3 लाइनां दा खत लिखिया, इरा मैं घबरा के इत्थे आ गया, छेती वापस आवांगा, तू तैयार रही, इत्थे सब ठीक हुंदे ही मैं तैनूं बुला लवांगा, बस। पर तिलक तुहाडी ये दुनिया बड़ी कमीनी है, इत्थे औरत बगैर आदमी दे रह ही नहीं सकती, भावें उस नाल उहदा पति होवे भरा जां बाप, कोई ना होवे तां नौकरी होवे, पर आदमी दा परछावां जरूर चाहीदा है। इह किहो जिहा विधान है तुसीं इहनूं समझ ही नहीं सकते क्योंकि तुसीं औरत नहीं हो, पर मैं बड़ी गहराई नाल इह महसूस कीता है। किसी भी आदमी की ओट विच भावें वह आदमी काठ का ही होवे चंगी तो चंगी तो माड़ी जिंदगी शान नाल चल सकती है, पर बगैर आदमी के ना चंगी जिंदगी जी सकती है तो ना ही माड़ी। इसलिए हर कुड़ी एक कबर लभदी है भावें वह पति भरा बाप जां फिर किसी झूठे रिश्तेदार का ही होवे। इस कवच हेठ हर कुड़ी एक कवच लभदी है तो इस कवच हेठ वह चंगा जां माड़ा हर चंगा हर तरह का जीवन बिता सकती है। उन्होंने पाने लई जिवें एक साड़ी चाहिए है उंज ही एक कवच भी चाहिए है। विमल दे जांदे ही मैं नंगी हो गई सी ते बहुत सोचण विचारण बाद मैनू बत्रे नू ही कहना पिया कुछ मजबूरियां कारण हुण मैं उत्थे नहीं रह सकती जिथे रहिंदी आ रही हाँ। जे कुछ दिन लई तुसीं मैनू एक कमरा दे दिओ तां सुविधा रहेगी, एक अद्ध महीने च मैं इंतजाम कर लवांगी। बत्रे ने इनकार ना किया। मैं समान चुके उत्थे फ्लैट च पहुँच गई। नाल ही नाटकां दीआं किताबां दा एक गठड़ सी जिन्हों विमल ने इकट्ठा किया सी, वह मेरी सब तो वड्डी अमानत सी। विमल ने मेरी मजबूरी नूं ना समझिया। मैं सब समझाउंदे हुए उन्हों खत लिखिया कि मैनूं क्यों बत्रे कोल आउणा पिया, पर विमल कुछ ना समझ सकिया। फिर ना वह कदे मुड़ के आया, ना उन्हें मैनूं कोई खत लिखिया, उहदा भरम ही उन्हों खा गया। नैक्सट मैं बहुत वेख्या ते बहुत सहया है तिलक। लोग आत्मा की गल करते हैं पर तन ते कला अधिकार चाहते हैं। अजिहा अधिकार जो उन्हां दी वासना की घड़ी मुताबक चलता है। रात नूं 2 बजे उठा के वह एकदम मेहर भरियां अखां नाल वेखण लगते हैं। भरे बाजार च चलते चलते वह 4 जरूरी काम छड़ के एकदम घर मुड़ के आ सकते हैं। जां कड़क दी धुप च गर्मी की गल करते करते वह आत्मक मिलन का दार्शनिक आधार समझाते हुए एकदम भौतिक पद्धर से उतर सकते हैं। उन्होंने माड़ी तो माड़ी औरत एक पल च पूरी तरह चंगी बन सकती है जे उन्होंने समर्पित हो जाए। पाप ते पुन ते ये मुल एक समान अंतर चलते हैं, इन्हां च कोई विरोध नहीं है। जे विरोध किधरे है तो धर्म ते आचरण दीआं पोथियां विच जां एकाधिकार प्राप्त ना कर सकन वाले आदमी की दूषित ते कुंठित मानसिक गुंझलां विच। अज मैं किसी लई निहायत भैड़ी औरत हो सकती हाँ तिलक, पर जे उसे नूं अपना तन दे देवां तो बहुत चंगी हो जावांगी। 4 दिन बाद वह मेरे तो परे जा सकता है पर फिर कदे मैनूं माड़ा नहीं कहेगा, सगों अपने अहं च चोर होकर दया करन दी कोशिश करेगा। वह मेरा मसीहा बनन दी कोशिश करेगा क्योंकि तुहाडे इस समाज विच हर आदमी कुछ करन लई आउंदा है ते हर औरत कुछ भोगण आउंदी है। इसलिए हर कुवारी माँ की कुख च तुहाडे प्यार भरे पापा ने जबरदस्ती संतानां पैदा कीतियां हन ते उन्हां संतानां नूं तुसां
ਪੈਗੰਬਰਾਂ ਦਾ ਦਰਜਾ ਦਿੱਤਾ ਹੈ। ਖੈਰ ਮੈਂ ਰੋਮ ਵਿੱਚ ਬਹਿ ਕੇ ਬਹੁਤ ਕੁਝ ਕਹਿ ਜਾਂਦੀ ਹਾਂ, ਪਰ ਤੂੰ ਪਹਿਲਾਂ ਆਦਮੀ ਹੈ ਤਿਲਕ ਜਿਹਨੂੰ ਮੈਂ ਆਪਣੇ ਮਨ ਦੀਆਂ ਕੁਝ ਗੱਲਾਂ ਕਹਿ ਰਹੀ ਹਾਂ। ਕਿੰਨਾ ਕੁਝ ਅਣਕਿਹਾ ਰਹਿ ਜਾਂਦਾ ਹੈ, ਅਜਿਹਾ ਜੋ ਕਿਸੇ ਨੂੰ ਕਿਹਾ ਨਹੀਂ ਜਾ ਸਕਦਾ। ਇਕੱਲਾਪਨ ਇੱਥੋਂ ਹੀ ਪੈਦਾ ਹੁੰਦਾ ਹੈ। ਕਹਿਣ ਦੀ ਬੇਚੈਨੀ ਜਦੋਂ ਮੂੰਹ ਖੋਲ੍ਹ ਨਹੀਂ ਸਕਦੀ ਤਾਂ ਅੰਦਰ ਅੰਦਰ ਘੁੰਮੜਦੀ ਰਹਿੰਦੀ ਹੈ। ਅੱਜ ਕੋਲਹਾਈ ਦੇ ਰਸਤੇ ਦੀ ਇਸ ਘਾਟੀ 'ਚ ਮੈਂ ਤੈਨੂੰ ਕੁਝ ਕਹਿਣ ਦੀ ਕੋਸ਼ਿਸ਼ ਕਰ ਰਹੀ ਹਾਂ ਤਾਂ ਕਿ ਮੇਰਾ ਇਕੱਲਾਪਨ ਟੁੱਟ ਸਕੇ। ਮੈਂ ਜਾਣਦੀ ਹਾਂ ਕਿ ਤੁਹਾਡੀਆਂ ਨਜ਼ਰਾਂ 'ਚ ਇਸ ਵੇਲੇ ਮੈਂ ਬਹੁਤ ਹੇਠਾਂ ਡਿੱਗ ਗਈ ਹਾਂ, ਪਰ ਕੀ ਕਰਾਂ, ਕਦੇ ਕਦੇ ਆਪਣੇ ਆਪ ਨੂੰ ਹੇਠਾਂ ਡਿੱਗਣ ਵਿੱਚ ਹੀ ਰਸ ਆਉਂਦਾ ਹੈ। ਆਦਮੀ ਉਹ ਸਭ ਕੁਝ ਵੀ ਆਪਣੇ ਨਾਲ ਜੋੜ ਕੇ ਕਹਿ ਦਿੰਦਾ ਜੋ ਉਹਨੇ ਕਦੀ ਨਹੀਂ ਕੀਤਾ, ਜਿਹਨੂੰ ਉਹ ਗਲਤ ਸਮਝਦਾ ਅਤੇ ਸ਼ਾਇਦ ਜੋ ਉਹ ਕਦੇ ਨਹੀਂ ਕਰੇਗਾ। ਨੈਕਸਟ। ਇਸ ਤਰ੍ਹਾਂ ਦੀਆਂ ਹੀ ਭਟਕੀਆਂ ਹੋਈਆਂ ਸਾਰੀਆਂ ਗੱਲਾਂ ਕਰਦੀ ਰਹੀ ਇਰਾ। ਕੁਝ ਦੇਰ ਲਈ ਅਸੀਂ ਦੋਵੇਂ ਖਾਮੋਸ਼ ਹੋ ਗਏ ਸੀ। ਘਾਟੀ ਵਿੱਚ ਸਵੇਰ ਹੋਣ ਵਾਲੀ ਸੀ ਅਤੇ ਚਾਰੇ ਪਾਸਿਆਂ ਦੇ ਪਹਾੜ ਅਤੇ ਜੰਗਲ ਇੱਕ ਪਰਛੱਤੀ ਜੀ ਬਣਾਏ ਬੈਠੇ ਸੀ ਅਤੇ ਅਸੀਂ ਦੋਵੇਂ ਉਹਦੇ ਇਕੱਲੇ ਹੀ ਬਸ਼ਿੰਦੇ ਸੀ। ਜਦੋਂ ਕਦੇ ਗੱਲਾਂ 'ਚ ਖਾਮੋਸ਼ੀ ਆਉਂਦੀ ਤਾਂ ਕੋਲਹਾਈ ਦੇ ਪਾਣੀ ਦਾ ਸ਼ੋਰ ਉੱਭਰ ਕੇ ਉੱਪਰ ਆ ਜਾਂਦਾ। ਜਿਸਮ ਕੁਝ ਭਾਰਾ ਭਾਰਾ ਜਿਹਾ ਹੋ ਰਿਹਾ ਸੀ। ਸਾਨੂੰ ਇਹ ਧਿਆਨ ਵੀ ਨਹੀਂ ਰਹਿ ਗਿਆ ਸੀ ਕਿ ਸਵੇਰੇ ਉੱਠ ਕੇ ਕੋਲਹਾਈ ਗਲੇਸ਼ੀਅਰ ਜਾਣਾ ਹੈ। ਇਰਾ ਸ਼ਾਇਦ ਗਲੇਸ਼ੀਅਰ ਜਾਣ ਲਈ ਆਈ ਵੀ ਨਹੀਂ ਸੀ, ਇਹ ਤਾਂ ਘੁੰਮਣ ਦਾ ਸਿਰਫ ਬਹਾਨਾ ਸੀ, ਆਪਣੇ ਮਨ ਨੂੰ ਤਸੱਲੀ ਦੇਣ ਦਾ ਇੱਕ ਤਰੀਕਾ ਸੀ। ਉਹਨੇ ਆਪਣੇ ਵਾਲ ਖੋਲ੍ਹ ਦਿੱਤੇ ਸਨ ਅਤੇ ਉਸ ਚੱਟਾਨ 'ਤੇ ਬਾਂਹ ਦਾ ਸਹਾਰਾ ਲੈ ਕੇ ਲੰਮੀ ਜੀ ਪੈ ਗਈ ਸੀ। ਮੈਂ ਕਿਹਾ ਨੀਂਦ ਆ ਰਹੀ ਹੋਵੇ ਤਾਂ ਡਾਕ ਬੰਗਲੇ 'ਚ ਚੱਲੀਏ। ਉਹ ਬੋਲੀ, ਮੈਨੂੰ ਨੀਂਦ ਕਿਧਰੇ ਵੀ ਨਹੀਂ ਆਉਂਦੀ, ਜਦੋਂ ਤਨ ਜਾਂ ਮਨ ਤੋਂ ਥੱਕ ਜਾਂਦੀ ਹਾਂ ਉਦੋਂ ਹੀ ਪਲਕਾਂ ਭਾਰੀਆਂ ਹੁੰਦੀਆਂ। ਅੱਜ ਤਾਂ ਮਨ ਦਾ ਬੋਝ ਹਲਕਾ ਕਰ ਰਹੀ ਹਾਂ ਤਿਲਕ, ਅੱਜ ਤੋਂ ਬਾਅਦ ਜ਼ਿਆਦਾ ਤੋਂ ਜ਼ਿਆਦਾ ਹੀ ਹੋਏਗਾ ਕਿ ਤੁਸੀਂ ਮੇਰੇ ਤੋਂ ਦੂਰ ਚਲੇ ਜਾਓਗੇ ਅਤੇ ਮੇਰੀ ਕਹਾਣੀ ਆਪਣੇ ਦੋਸਤਾਂ ਨੂੰ ਸੁਣਾਓਗੇ। ਕਦੇ ਮੈਨੂੰ ਚੰਗਾ ਸਮਝੋਗੇ, ਕਦੇ ਮਾੜਾ, ਕਦੇ ਠੀਕ ਸਮਝੋਗੇ ਜਾਂ ਗਲਤ, ਪਰ ਤੁਹਾਡੇ ਸਮਝਣ ਨਾਲ ਨਾ ਮੇਰਾ ਭਲਾ ਹੋਏਗਾ ਨਾ ਬੁਰਾ। ਹਾਂ, ਸ਼ਾਇਦ ਮੈਂ ਬਾਅਦ 'ਚ ਪਛਤਾਵਾਂ ਕਿ ਤੁਹਾਨੂੰ ਮੈਂ ਸਭ ਕਿਉਂ ਕਿਹਾ। ਇਹੀ ਤਾਂ ਅਮਾਨਤ ਹੈ ਮੇਰੀ, ਜਿਹਨੂੰ ਮੈਂ ਆਪਣੇ ਕੋਲ ਰੱਖ ਸਕਦੀ ਸੀ ਅਤੇ ਅੱਜ ਤੱਕ ਕੋਲ ਰੱਖਿਆ ਹੋਇਆ ਸੀ। ਪਰ ਤੁਸੀਂ ਮੈਨੂੰ ਇੱਕ ਮੁਸਾਫਰ ਵਾਂਗ ਹੀ ਮਿਲੇ। ਮੈਂ ਨਹੀਂ ਜਾਣਦੀ ਕਿ ਜ਼ਿੰਦਗੀ 'ਚ ਤੁਹਾਡੀਆਂ ਕੀ ਜ਼ਿੰਮੇਵਾਰੀਆਂ ਹਨ ਅਤੇ ਕੀ ਵਿਚਾਰ ਹਨ, ਮੈਨੂੰ ਉਹਨਾਂ ਤੋਂ ਕੁਝ ਲੈਣਾ ਦੇਣਾ ਵੀ ਨਹੀਂ। ਬਹੁਤ ਸੋਚ ਕੇ ਝਿਜਕਦੇ ਹੋਏ ਮੈਂ ਇਰਾ ਨੂੰ ਪੁੱਛਿਆ, ਸੋਲੰਕੀ ਨੂੰ ਕਿਵੇਂ ਜਾਣਦੀ ਹੈ? ਇਰਾ ਖਿੜਖਿੜਾ ਕੇ ਹੱਸ ਪਈ, ਪਿੱਠ 'ਤੇ ਪਏ ਹੋਏ ਰੇਸ਼ਮੀ ਵਾਲ ਲਹਿਰਾਉਣ ਲੱਗ ਪਏ। ਉਹਦੇ ਚਿਹਰੇ ਦੀ ਇੱਕ ਇੱਕ ਲਕੀਰ ਹੱਸਦੇ ਹੋਏ ਉੱਭਰ ਆਈ, ਉਹਦੇ ਬੁੱਲਾਂ 'ਤੇ ਜਿਵੇਂ ਰਸ ਭਰ ਆਇਆ ਅਤੇ ਨਕਸ਼ ਤਿੱਖੇ ਹੋ ਗਏ। ਪਹਿਲੀ ਵਾਰ ਇਰਾ ਹੱਸੀ ਸੀ ਇੰਨੇ ਖੁੱਲ੍ਹੇਪਨ ਨਾਲ। ਮੈਂ ਉਹਦੇ ਹਾਸੇ ਦੀ ਆਵਾਜ਼ ਨੂੰ ਪੀਂਦਾ ਰਿਹਾ ਅਤੇ ਇੱਕ ਟੱਕ ਉਹਦੇ ਬੇਹੱਦ ਖੂਬਸੂਰਤ ਚਿਹਰੇ ਨੂੰ ਤੱਕਦਾ ਰਿਹਾ। ਇਰਾ ਦੇ ਰੂਪ ਦੇ ਕਈ ਪਹਿਲੂ ਸਨ, ਕੁਝ ਨੂੰ ਮੈਂ ਵੇਖਿਆ ਸੀ ਅਤੇ ਕੁਝ ਸ਼ਾਇਦ ਹੋਰ ਵੇਖ ਸਕਦਾ। ਮੇਰੇ ਸਵਾਲ ਪੁੱਛਣ 'ਤੇ ਉਹ ਖਿੜਖਿੜਾ ਕੇ ਹੱਸੀ ਸੀ, ਰਸਵੰਤੀ ਇਰਾ। ਹੱਸਦੇ ਹੱਸਦੇ ਉਹਦੇ ਅੰਗ ਅੰਗ 'ਚ ਰਸ ਭਰ ਆਇਆ ਸੀ, ਅੰਗਾਂ ਦੀ ਚਿਕਨਾਹਟ ਵੱਧ ਗਈ, ਕੰਨਾਂ ਦੀਆਂ ਲਵਾਂ ਗੁਲਾਬੀ ਕਰੂੰਬਲਾਂ ਵਾਂਗ ਨਰਮ ਅਤੇ ਗੱਦੇਦਾਰ ਜਿਹੀਆਂ ਹੋ ਗਈਆਂ। ਫੈਲਦੇ ਹੋਏ ਬੁੱਲਾਂ ਨੂੰ ਅਛੂਤੀ ਅਣਦੇਖੀ ਨਰਮੀ ਨਾਲ ਭਰ ਦਿੱਤਾ ਸੀ। ਉਹਦੀਆਂ ਬਾਹਾਂ ਕੇਲੇ ਦੇ ਖੁੱਲ੍ਹਦੇ ਹੋਏ ਪੱਤੇ ਵਾਂਗ ਕੋਮਲ ਹੋ ਗਈਆਂ। ਉਂਗਲੀਆਂ ਰੂਹ ਵਰਗੀਆਂ ਲੱਗ ਰਹੀਆਂ ਸਨ, ਜਿਨ੍ਹਾਂ 'ਚ ਨਹੁੰਾਂ ਦੀ ਥਾਂ ਗੁਲਾਬ ਦੀਆਂ ਲੰਮੀਆਂ ਪੱਤੀਆਂ ਚੰਬੜੀਆਂ ਸਨ। ਅੱਖਾਂ ਦੀਆਂ ਪਲਕਾਂ ਨਰਮ ਸਿੱਪੀ ਵਾਂਗ ਸੀ ਅਤੇ ਕੰਨਾਂ ਕੋਲ ਵਾਲਾਂ ਦੀ ਲੱਟ ਸੇਮ ਦੇ ਅੰਕੁਰ ਵਾਂਗ ਲਿਪਟੀ ਹੋਈ ਝਿਜਕ ਰਹੀ ਸੀ। ਉਹਦੇ ਸਰੀਰ ਦੇ ਅੰਗ ਅੰਗ ਰੋਮ ਰੋਮ 'ਚ ਜਿਵੇਂ ਲੱਖਾਂ ਕਰੋੜਾਂ ਗੋਰੀਆਂ ਗੋਰੀਆਂ ਕਰੂੰਬਲਾਂ ਵਿਕਸਿਤ ਹੋ ਗਈਆਂ ਸਨ। ਅੰਦਰ ਲੱਖਾਂ ਰਸ ਦੇ ਸਰੋਤ ਫੁੱਟ ਪਏ ਹੋਣ ਅਤੇ ਉਹਨਾਂ ਦੀ ਗੰਧਾਰ ਬੁੱਲਾਂ ਦੇ ਤੱਟ ਤੱਕ ਅੰਦਰ ਆ ਕੇ ਮੁੜ ਜਾਂਦੀਆਂ ਹੋਣ। ਗਿੱਲੇ ਤੱਟਾਂ ਨਾਲ ਬੁੱਲਾਂ 'ਤੇ ਅੱਖਾਂ ਦੇ ਪਾਰਦਰਸ਼ੀ ਪਾਣੀ 'ਚ ਉਹਨਾਂ ਲਹਿਰਾਂ ਦੀ ਪੈਦਾ ਪੈਂਦੀ ਹੋਈ ਪਰਛਾਈ ਸਰੀਰ 'ਚ ਘੁੰਮਣ ਘੇਰੀਆਂ ਖਾਂਦੀ ਲਹਿਰਾਂ ਨਾਲ ਬਣੀਆਂ ਅੰਗਾਂ ਦੀਆਂ ਡੂੰਘਾਈਆਂ 'ਚ ਉੱਠਦੇ ਜਵਾਰ ਭਾਟੇ। ਲੱਕ ਦੇ ਉੱਪਰ ਭੰਵਰ ਧੁਨੀ ਦੇ ਘੇਰੇ 'ਚ ਸਪਰੀਲੀਆਂ ਲਹਿਰਾਂ 'ਤੇ ਅਥਾਹ ਡੂੰਘਾਈਆਂ ਵਾਂਗ ਥਰ ਥਰ ਆਉਂਦਾ ਹੋਇਆ ਰਸ ਭਿੰਨਾ ਅਥਾਹ ਸਮੁੰਦਰਾਂ ਵਰਗਾ ਸਰੀਰ। ਸੱਚਮੁੱਚ ਉਸ ਪਲ ਬਸੰਤੀ ਰਸਵੰਤੀ ਸੀ ਇਰਾ। ਨੈਕਸਟ। ਉਹਦੇ ਰੂਪ ਦਾ ਉਹ ਅੰਦਾਜ਼ ਜੋ ਡੱਲ ਉੱਤੇ ਚਸ਼ਮਾ ਸ਼ਾਹੀ ਦੀਆਂ ਪਹਾੜੀਆਂ ਨੂੰ ਵੇਖਦੇ ਉੱਭਰਿਆ ਸੀ। ਜਦੋਂ ਭਿੱਜੀ ਹੋਈ ਅੱਗ 'ਚ ਝਾਕਦੇ ਹੋਏ ਮੈਂ ਉਹਦੀਆਂ ਚੂੜੀਆਂ ਪਰੇ ਕਰਨ ਦਾ ਉਪਰਾਲਾ ਕਰਦੇ ਹੋਏ ਉਹਦੇ ਸਰੀਰ 'ਤੇ ਪਹਿਲੀ ਵਾਰ ਹੱਥ ਰੱਖਿਆ ਸੀ। ਉਹਦੀ ਇਹ ਚਿਕਨੀ ਚਮੜੀ ਤਣਾਅ ਨਾਲ ਭਰ ਗਈ ਸੀ। ਸਰੀਰ ਦਾ ਰਸ ਸਾਰਾ ਰਸ ਜਿਵੇਂ ਨੁੱਚੜ ਕੇ ਅੰਦਰ ਸਮਾ ਗਿਆ ਸੀ। ਉਹਦਾ ਰੋਮ ਰੋਮ ਭਰ ਆਇਆ, ਅੱਖਾਂ 'ਚ ਨੀਲਾਪਨ ਭਰਨ ਲੱਗਾ ਸੀ, ਬੁੱਲਾਂ 'ਤੇ ਮਾਦਕ ਸੁੱਕਾਪਨ ਆ ਗਿਆ, ਜਿਵੇਂ ਰਸਧਾਰ ਅੰਦਰ
ਸਮਾ ਗਈ ਹੋਵੇ ਤੇ ਤਟਾਂ ਦੇ ਕੰਢੇ ਰੁੱਖੇ ਹੋ ਗਏ ਹੋਣ। ਖੂਬਸੂਰਤੀ ਦੇ ਖਿਲਰਨ ਵਿੱਚ ਵੀ ਕਦਭੁੱਤ ਖੂਬਸੂਰਤੀ ਹੁੰਦੀ ਹੈ, ਪੱਤਝੜ ਦੀ ਖੂਬਸੂਰਤੀ। ਇਸ ਤਰ੍ਹਾਂ ਦੀ ਸੀ ਇਰਾ ਉਸ ਦਿਨ। ਮੱਥੇ ਤੇ ਵਾਲਾਂ ਦੀਆਂ ਲੱਟਾਂ ਰਸ ਵੀ ਹੋਣੀਆਂ ਜੰਗਲੀ ਘਾਹ ਵਾਂਗ ਹਿੱਲ ਰਹੀਆਂ ਸਨ, ਜਿਵੇਂ ਪੱਤਝੜ 'ਚ ਦੂਰ ਦੂਰ 'ਤੇ ਦ੍ਰਿਸ਼ ਸਾਫ਼ ਹੋ ਜਾਂਦੇ ਹਨ, ਨਜ਼ਰ ਦੀ ਸੀਮਾ ਵੱਧ ਜਾਂਦੀ ਹੈ। ਇਸੇ ਤਰ੍ਹਾਂ ਇਰਾ ਦੇ ਪੱਤਝੜ ਭਰੇ ਰਸ ਦੀ ਇੱਕ ਇੱਕ ਟਹਿਣੀ ਸਾਫ਼ ਸੀ ਅਤੇ ਅੱਖਾਂ ਦਾ ਨੀਲਾਪਣ ਦੂਰੀਆਂ ਤੱਕ ਖੁੱਲ੍ਹ ਗਿਆ ਸੀ। ਪੱਤਝੜ ਦੇ ਰੁੱਖੇ ਵੈਭਵ ਵਾਂਗ ਸੀ ਇਰਾ ਦੀ ਖੂਬਸੂਰਤੀ। ਉਹਦੇ ਸਰੀਰ 'ਚ ਗਰਮ ਹਵਾਵਾਂ ਦੀ ਸਨਸਨਾਹਟ ਸੀ ਅਤੇ ਸ਼ਬਦ ਉੱਡਦੇ ਪੱਤਿਆਂ ਵਾਂਗ ਬੋਲ ਰਹੇ ਸਨ। ਉਹਦੇ ਵਾਲਾਂ ਦੀ ਫਿਸਲਣ 'ਚ ਸੁੱਕੀ ਘਾਹ ਨਾਲ ਲੱਗਦੀ ਹਵਾ ਦੀ ਆਵਾਜ਼ ਉਦਾਸ ਸੀ ਅਤੇ ਝੀਲ ਦੇ ਪਾਣੀ 'ਚ ਅੱਗ ਲੱਗੀ ਹੋਈ ਸੀ। ਨੈਕਸਟ। ਅਤੇ ਰੋਸ਼ਨੀ 'ਚ ਝਿਲ ਮਿਲਾਉਂਦੇ ਉਸ ਪਾਰਕ 'ਚ ਜਦ ਮੈਂ ਉਸ ਨਾਲ ਇੱਕ ਹਨੇਰੇ ਕੋਨੇ 'ਚ ਰੇਲਿੰਗ ਦੇ ਸਹਾਰੇ ਖਲੋਤਾ ਸੀ, ਨੀਲੀ ਝੀਲ ਦਾ ਪਾਣੀ ਚਮਕ ਰਿਹਾ ਸੀ ਜਦੋਂ ਮੈਂ ਆਪਣੇ ਬੁੱਲ ਇਰਾ ਦੇ ਜੂੜੇ ਹੇਠ ਰੱਖ ਦਿੱਤੇ ਅਤੇ ਧੋਤੇ ਹੋਏ ਕੇਸਾਂ ਦੀ ਭਿੱਜੀ ਭਿੱਜੀ ਠੰਡਕ ਪਲਕਾਂ ਤੋਂ ਅੱਖਾਂ 'ਚ ਉਤਰ ਗਈ ਸੀ ਤਾਂ ਇਰਾ ਦੀਆਂ ਪਲਕਾਂ ਭਿੱਜ ਗਈਆਂ ਸਨ। ਉਹਦੇ ਅੰਦਰ ਬਾਰਿਸ਼ ਦਾ ਗਿੱਲਾਪਣ ਸਾਰੇ ਸਰੀਰ ਦੇ ਰੋਮ ਰੋਮ 'ਚ ਸਮਾ ਗਿਆ ਸੀ। ਪਿੱਠ ਦੀ ਸਡੋਲ 'ਚ ਟਾਨ ਭਿੱਜ ਜੀ ਗਈ ਸੀ। ਬਲਾਊਜ਼ ਦੀਆਂ ਕਿਨਾਰੀਆਂ ਨਮੀ ਕਾਰਨ ਚਿੱਪ ਗਈਆਂ ਸਨ। ਬੁੱਲ ਗਿੱਲੇ ਗਿੱਲੇ ਜਿਹੇ ਹੋ ਗਏ ਸਨ। ਬਰੌਣੀਆਂ ਭਿੱਜ ਕੇ ਕੋਮਲ ਕੰਡਿਆਂ ਵਾਂਗ ਨੁਕੀਲੀਆਂ ਹੋ ਗਈਆਂ ਸਨ। ਵਾਲਾਂ ਦੇ ਉੱਡਦੇ ਰੇਸ਼ਮੀ ਰੋਮ ਮੱਥੇ 'ਤੇ ਕਨਪੱਟੀਆਂ 'ਤੇ ਚਿਪਕ ਗਏ ਸਨ। ਉਹ ਜਿਵੇਂ ਬਾਰਿਸ਼ 'ਚ ਨਹਾਤੀ ਖੜ੍ਹੀ ਸੀ। ਅੱਖਾਂ 'ਚ ਬੱਦਲ ਘੁੰਮਣ ਘੇਰੀਆਂ ਖਾ ਰਹੇ ਸਨ ਅਤੇ ਉਹਦੇ ਪਸੀਜੇ ਹੋਏ ਸਰੀਰ ਵਿੱਚ ਹੌਲੀ ਹੌਲੀ ਬਿਜਲੀ ਦੀ ਚੁੰਬਕੀ ਸ਼ਕਤੀ ਦੌੜ ਰਹੀ ਸੀ ਜੋ ਹਲਕੇ ਜਿਹੇ ਹੱਥਾਂ ਨੂੰ ਥਾਂ ਥਾਂ ਤੋਂ ਰੋਕਦੀ ਸੀ। ਭਾਫ਼ ਦੀ ਸੀਤਲਤਾ ਭਰੀ ਨਮ ਜਿਹੀ ਗਰਮਾਹਟ ਸੀ ਉਹਦੇ ਤਨ 'ਚ ਜੋ ਨੇੜੇ ਖੜ੍ਹੇ ਨੂੰ ਵੀ ਨਮੀ ਨਾਲ ਭਰ ਦਿੰਦੀ ਹੈ। ਅਤੇ ਜਿਵੇਂ ਬਾਰਿਸ਼ 'ਚ ਨਹਾ ਕੇ ਖਾਰਾਪਨ ਆ ਜਾਂਦਾ ਹੈ, ਉਂਝ ਮਾਦਕ ਖਾਰਾ ਸਵਾਦ ਬੁੱਲਾਂ 'ਚ ਭਰ ਕੇ ਰਹਿ ਗਿਆ ਸੀ। ਉਹਦਾ ਅੰਗ ਅੰਗ ਬਰਸਾਤੀ ਬੱਦਲਾਂ ਵਾਂਗ ਘੁੰਮੜ ਰਿਹਾ ਸੀ ਅਤੇ ਸਾਰੇ ਸਰੀਰ 'ਤੇ ਨੀਲਮ ਪਰਛਾਵਾਂ ਚਮਕ ਰਿਹਾ ਸੀ। ਭਿੱਜੀ ਭਿੱਜੀ ਜਿਹੀ ਇਰਾ, ਉਹਦੇ ਚਾਰੋਂ ਪਾਸੇ ਭਿੱਜੀ ਹੋਈ ਜੰਗਲੀ ਘਾਹ ਦੀ ਗੰਧ ਉੱਡ ਰਹੀ ਸੀ। ਸੀਤਲਤਾ ਦੀ ਬਿਆਰ ਚੱਲ ਰਹੀ ਸੀ। ਨੈਕਸਟ। ਉਹਦੀ ਖੂਬਸੂਰਤੀ ਦਾ ਚੌਥਾ ਰੂਪ ਉਦੋਂ ਵੇਖਿਆ ਜਦੋਂ ਸੋਲੰਕੀ ਉੱਤੇ ਵਰ ਪਈ ਸੀ, ਜਦੋਂ ਉਹਦਾ ਅੰਗ ਅੰਗ ਪਲਾਸ਼ ਫੁੱਲਾਂ ਜਿਹਾ ਦਹਿਕ ਪਿਆ ਸੀ ਅਤੇ ਉਹਦੀ ਚਮਕ ਧੁੱਪ 'ਚ ਚੁੰਧਿਆ ਰਹੀ ਸੀ। ਉਹਦੇ ਅੰਦਰ ਦਾ ਸ਼ੀਸ਼ਾ ਇੱਕਦਮ ਝਟਕੇ ਨਾਲ ਟੁੱਟਿਆ ਸੀ ਅਤੇ ਉਹਦੀਆਂ ਕਿਰਚਾਂ ਵਿੱਚ ਵਿੰਨਿਆ ਇਰਾ ਦਾ ਸਰੀਰ ਚਕਮਕ ਕਰ ਰਿਹਾ ਸੀ। ਅੱਖਾਂ ਅੱਗ ਉਗਲ ਰਹੀਆਂ ਸਨ। ਬੁੱਲ ਅੰਗਿਆਰਿਆਂ ਵਾਂਗ ਮਗ ਰਹੇ ਸਨ। ਚਿਹਰੇ ਦੇ ਉੱਭਰੇ ਹੋਏ ਹਿੱਸੇ ਉਸ ਅੱਗ ਦੀ ਤਪਸ਼ 'ਚ ਤਾਂਬੇ ਵਾਂਗ ਦਮਕ ਰਹੇ ਸਨ। ਮੋਢੇ ਤੋਂ ਹੇਠਾਂ ਆਈਆਂ ਵਾਲਾਂ ਦੀਆਂ ਲੱਟਾਂ ਛਾਤੀ ਨੂੰ ਨੀਲੀਆਂ ਲਪਟਾਂ ਵਾਂਗ ਮਚਲ ਰਹੀਆਂ ਸਨ। ਕੰਨਾਂ ਦੀਆਂ ਲਵਾਂ ਜਿਵੇਂ ਉਸ ਗਰਮੀ 'ਚ ਪਿਘਲ ਕੇ ਬੂੰਦ ਵਾਂਗ ਚੋਹ ਪੈਣ ਲਈ ਗੋਲ ਹੋ ਰਹੀਆਂ ਸਨ। ਉਹਦੇ ਸ਼ਬਦ ਅੱਗ 'ਚ ਚਮਕਦੀਆਂ ਵੱਡੀਆਂ ਚੰਗਿਆੜੀਆਂ ਵਾਂਗ ਪੈ ਰਹੇ ਸਨ। ਲੂ ਭਰੀ ਦੁਪਹਿਰ ਵਾਂਗ ਸੁੰਨਸਾਨ ਸੀ ਉਹਦਾ ਤਨ ਅਤੇ ਮਨ। ਅੰਦਰਲੀ ਗਰਮੀ 'ਚ ਸਭ ਕੁਝ ਸੜ ਗਿਆ ਸੀ ਅਤੇ ਇਰਾ ਉਸ ਖੋਖਲੇ ਦਰਖਤ ਵਾਂਗ ਖੜ੍ਹੀ ਰਹਿ ਗਈ ਸੀ ਜਿਹਦੇ ਤਣੇ 'ਚ ਵਣਜਾਰੇ ਅੱਗ ਲਗਾ ਦਿੰਦੇ ਹਨ ਅਤੇ ਉਹ ਅੰਦਰ ਹੀ ਅੰਦਰ ਸੜ ਕੇ ਵੀ ਜੜ ਦੇ ਸਹਾਰੇ ਹੀ ਖਲੋਤਾ ਰਹਿੰਦਾ। ਉਹਦੀਆਂ ਬਾਹਾਂ ਦੀਆਂ ਨੀਲੀਆਂ ਨਸਾਂ ਚਮਕਾਈਆਂ ਸਨ ਅਤੇ ਧੌਣ ਹੇਠਾਂ ਪਸੀਨੇ ਦੀਆਂ ਬੂੰਦਾਂ ਇੰਝ ਢਲਕ ਰਹੀਆਂ ਸਨ ਜਿਵੇਂ ਸ਼ਮਾਂ ਦੀ ਲੋ ਹੇਠ ਗਰਮ ਮੋਮ ਪਿਘਲ ਕੇ ਢਲਕਦਾ ਜਾਂਦਾ। ਗਰਮੀ ਦੀ ਦੁਪਹਿਰ ਵਾਂਗ ਇਰਾ ਇਕੱਲੀ ਬੁੜਬੁੜਾਉਂਦੀ ਰਹੀ, ਅੱਗ 'ਚ ਮਗਦੀ ਇਰਾ। ਨੈਕਸਟ। ਇਹਨਾਂ ਰੂਪਾਂ ਦੇ ਵੀ ਕਈ ਕਈ ਪੱਧਰ ਹਨ ਜੋ ਮੇਰੀਆਂ ਨਜ਼ਰਾਂ ਅੱਗੇ ਘੁੰਮ ਰਹੇ ਹਨ। ਕਿਵੇਂ ਬਿਆਨ ਕਰਾਂ, ਇਹ ਮੇਰੀ ਸਮਝ 'ਚ ਨਹੀਂ ਆ ਰਿਹਾ। ਪ੍ਰਕਿਰਤੀ ਦੇ ਜਿੰਨੇ ਵੀ ਰੂਪ ਹੋ ਸਕਦੇ ਆ ਸਾਰੇ ਉਸੇ 'ਚ ਲੁਕੇ ਹੋਏ ਸਨ। ਉਹਦੀ ਕੋਮਲਤਾ, ਕਠੋਰਤਾ, ਮਰਦਾਨਗੀ, ਨੀਰਸਤਾ ਅਤੇ ਮਸਤੀ ਸਭ ਕੁਝ ਉਸ 'ਚ ਸੀ। ਮੇਰੇ ਸਾਹਮਣੇ ਉਹ ਖੁੱਲ੍ਹਦੀ ਚਲੀ ਗਈ ਸੀ। ਅਫਸੋਸ ਸਿਰਫ ਇਹ ਸੀ ਕਿ ਸਭ ਕੁਝ ਦੱਸ ਚੁੱਕਣ ਮਗਰੋਂ ਉਹਨੇ ਭਾਰੇ ਮਨ ਨਾਲ ਰੁੱਖੀ ਆਵਾਜ਼ 'ਚ ਕਿਹਾ ਸੀ, ਅਜੇ ਵੀ ਕੁਝ ਅਜਿਹਾ ਬਾਕੀ ਹੈ ਜੋ ਮੈਂ ਤੁਹਾਨੂੰ ਨਹੀਂ ਦੱਸ ਸਕਦੀ, ਸ਼ਾਇਦ ਕਿਸੇ ਨੂੰ ਨਹੀਂ ਦੱਸ ਸਕਦੀ। ਹਰੇਕ ਜ਼ਿੰਦਗੀ 'ਚ ਕੁਝ ਅਜਿਹਾ ਜ਼ਰੂਰ ਰਹਿ ਜਾਂਦਾ ਜੋ ਕਿਧਰੇ ਵੀ ਕਿਸੇ ਦੇ ਸਾਹਮਣੇ ਨਹੀਂ ਖੁੱਲ੍ਹਦਾ, ਆਦਮੀ ਨਾਲ ਹੀ ਦਫ਼ਨ ਹੋ ਜਾਂਦਾ। ਸਾਰਿਆਂ ਬਾਰੇ ਗੱਲ ਕਰਦੇ ਹੋਏ ਵੀ ਇਰਾ ਉਸ ਵਿਮਲ ਨੂੰ ਭੁੱਲ ਨਹੀਂ ਸਕੀ। ਸੋਲੰਕੀ ਬਾਰੇ ਪੁੱਛਦੇ ਉਹ ਹੱਸ ਪਈ ਸੀ। ਹੱਸਣ ਮਗਰੋਂ ਨੇ ਦੱਸਿਆ ਸੀ, ਸੋਲੰਕੀ ਨਾਲ ਮੇਰੀ ਮੁਲਾਕਾਤ ਉੱਥੇ ਬੱਤਰੇ ਨਾਲ ਇੱਕ ਵਾਰੀ ਹੋਈ ਸੀ ਵੋਲਗਾ ਹੋਟਲ 'ਚ। ਬੱਤਰੇ ਬਾਰੇ ਵੀ ਇਰਾ ਬਹੁਤ ਦੱਸਣਾ ਚਾਹੁੰਦੀ ਸੀ। ਉਸ ਪਲ ਉਹਨੇ ਸੋਲੰਕੀ ਬਾਰੇ ਇੰਨਾ ਹੀ ਹੋਰ ਕਿਹਾ ਸੀ, ਉਸ ਬਾਰੇ ਗੱਲ ਨਾ ਕਰੋ ਨਹੀਂ ਤਾਂ ਨੀਂਦ ਟੁੱਟ ਜਾਏਗੀ ਵਿਚਾਰੇ ਦੀ, ਚੰਗਾ ਭਲਾ ਸੌਂ ਰਿਹਾ ਹੋਏਗਾ। ਇਹ ਬੋਲੀ। ਬੱਤਰੇ ਦਾ ਪੇਸ਼ਾ ਸੀ ਖੂਬਸੂਰਤ ਬੰਗਲਾ ਰੱਖਣਾ, ਇੱਕ ਕਾਰ ਰੱਖਣੀ ਹੈ, ਫੋਨ ਰੱਖਣਾ ਹੈ, ਕਲੱਬਾਂ 'ਚ ਜਾਣਾ।
ਕਲੱਬਾਂ 'ਚੋਂ ਰਾਤਾਂ ਗੁਜ਼ਾਰਦਾ ਸੀ। ਵੱਡੇ ਵੱਡੇ ਅਫਸਰਾਂ ਨਾਲ ਜਾਣ ਪਛਾਣ ਕਰਕੇ ਉਹਨਾਂ ਨੂੰ ਖੁਆ ਪਿਲਾ ਕੇ ਉਹ ਆਪਣੀ ਨੇਕੀ ਨੂੰ ਖੂਹ 'ਚ ਪਾ ਦਿੰਦਾ ਸੀ। ਪੋਕਰ ਖੇਡਣ ਦਾ ਬਹੁਤ ਸ਼ੌਕੀਨ ਸੀ ਬਤਰਾ। ਇੱਕ ਵਾਰ ਉਹਨੇ ਜਦੋਂ ਮੈਨੂੰ ਪੁੱਛਿਆ ਪੋਕਰ ਬਾਰੇ ਜਾਣਦੀ ਹਾਂ ਤਾਂ ਮੈਂ ਇਨਕਾਰ ਕਰ ਦਿੱਤਾ। ਉਹਨੇ ਕਦੇ ਦੱਸਿਆ ਵੀ ਨਾ ਕਿ ਕਿਵੇਂ ਖੇਡਿਆ ਜਾਂਦਾ। ਫੋਨ ਕਰਦੇ ਕਰਦੇ ਬੱਤਰੇ ਦੇ ਪੇਸ਼ੇ ਦਾ ਰਾਜ਼ ਖੁੱਲ੍ਹ ਚੁੱਕਾ ਸੀ। ਜਿਨ੍ਹਾਂ ਨੇਕੀਆਂ ਨੂੰ ਉਹ ਖੂਹ 'ਚ ਸੁੱਟ ਚੁੱਕਾ ਹੁੰਦਾ ਸੀ ਉਹਨੂੰ ਸਭ ਯਾਦ ਰਹਿੰਦੀਆਂ ਸੀ ਅਤੇ ਵਕਤ ਪੈਣ 'ਤੇ ਉਹਨਾਂ ਵਿੱਚੋਂ ਇੱਕ ਇੱਕ ਨੂੰ ਕੱਢਿਆ ਕਰਦਾ ਸੀ। ਜੋ ਫੋਨ ਮੈਂ ਰਿਸੀਵ ਕਰਦੀ ਸੀ ਉਹਨਾਂ ਦੇ ਕੰਮ ਹੀ ਉਹ ਨੇਕੀਆਂ ਆਉਂਦੀਆਂ ਸਨ। ਬੱਤਰਾ ਆਪਣੇ ਇਹਨਾਂ ਰਸੂਖਾਂ ਨੂੰ ਬੜੇ ਬੜੇ ਮਸਲੇ ਹੱਲ ਕਰਨ ਦੇ ਕੰਮ ਲਿਆਉਂਦਾ ਸੀ। ਉਹਦਾ ਇਹੀ ਪੇਸ਼ਾ ਸੀ। ਸਰਕਾਰੀ ਅਫਸਰਾਂ ਨਾਲ ਦੋਸਤੀਆਂ ਗੰਢ ਕੇ ਵਪਾਰੀਆਂ ਅਤੇ ਹੋਰ ਜ਼ਰੂਰਤਮੰਦਾਂ ਦੇ ਕੰਮ ਕਰਵਾਉਣੇ, 40-50 ਹਜ਼ਾਰ ਤੋਂ ਥੱਲੇ ਦਾ ਕੰਮ ਕਰਨਾ ਉਹ ਆਪਣੀ ਤੋਹੀਨ ਸਮਝਦਾ ਸੀ। ਇਸ ਲਈ ਵੱਡੇ ਵੱਡੇ ਵਪਾਰੀਆਂ ਜਾਂ ਉਹਨਾਂ ਦੇ ਪ੍ਰਤੀਨਿਧੀਆਂ ਦੇ ਫੋਨ ਬਰਾਬਰ ਆਉਂਦੇ ਰਹਿੰਦੇ। ਬੱਤਰਾ ਵਕਤ ਤੈਅ ਕਰਕੇ ਉਹਨਾਂ ਲਈ ਦੌੜ ਭੱਜ ਕਰਦਾ ਸੀ। 100 ਵਿੱਚੋਂ 90 ਕੰਮ ਬਣ ਹੀ ਜਾਂਦੇ ਸਨ। ਸੈਕਟਰੀਆਂ ਦੀਆਂ ਬੀਵੀਆਂ ਅਤੇ ਪ੍ਰੇਮਿਕਾਵਾਂ ਨਾਲ ਵੀ ਉਹਦੇ ਚੰਗੇ ਸੰਬੰਧ ਸਨ। ਉਹਨੂੰ ਲੋਕਾਂ ਦੀਆਂ ਕਮਜ਼ੋਰੀਆਂ ਦਾ ਵੀ ਅਹਿਸਾਸ ਸੀ। ਕਲੱਬਾਂ 'ਚ ਜਾ ਕੇ ਚੰਗੇ ਤੋਂ ਚੰਗੇ ਸੰਬੰਧ ਬਣਾਉਣਾ ਅਤੇ 3-4 ਹਜ਼ਾਰ ਰੁਪਏ ਮਹੀਨਾ ਖਰਚ ਕਰਨਾ ਹੀ ਉਹਦੀ ਲਾਗਤ ਸੀ। ਮੇਰੇ ਉੱਥੇ ਕੰਮ ਕਰਦੇ ਹੋਏ ਉਹਨੇ 40-50 ਵਪਾਰੀਆਂ ਦੇ ਕੰਮ ਕੱਢੇ ਸਨ। ਕਿਸੇ ਨੂੰ ਠੇਕੇ ਮਿਲਣੇ ਸੀ, ਕਿਸੇ ਨੇ ਡਿਸਪੋਜ਼ਲ ਦਾ ਸਮਾਨ ਸਸਤੇ 'ਚ ਚੁੱਕਣਾ ਸੀ, ਕਿਸੇ ਨੂੰ ਲਾਇਸੈਂਸ ਦੀ ਲੋੜ ਸੀ, ਕਿਸੇ ਨੂੰ ਇੰਪੋਰਟ ਦੀਆਂ ਸਹੂਲਤਾਂ ਆਦਿ। ਆਪਣਾ ਮੁਲਕ ਅਜਿਹਾ ਜਿਸ 'ਚ ਹਰ ਕੰਮ ਮੁਸ਼ਕਲ ਨਾਲ ਹੁੰਦਾ ਹੈ। ਆਪਣੇ ਇੱਥੇ ਜੇ ਕੋਈ ਕੰਮ ਆਸਾਨੀ ਨਾਲ ਹੁੰਦਾ ਤਾਂ ਬੱਚਿਆਂ ਦੀ ਪੈਦਾਇਸ਼ ਦਾ। ਇਸ ਤੋਂ ਇਲਾਵਾ ਹਰ ਕੰਮ ਵਿੱਚ ਰੁਕਾਵਟਾਂ ਹਨ, ਹਰ ਕਦਮ 'ਤੇ ਮੁਸ਼ਕਲਾਂ ਹਨ। ਇਹਨਾਂ ਮੁਸ਼ਕਲਾਂ ਨੂੰ ਉਹ ਹੱਲ ਕਰ ਸਕਦਾ ਜੋ ਸਾਰਿਆਂ ਦੀਆਂ ਰਗਾਂ ਨੂੰ ਜਾਣਦਾ ਹੋਵੇ। ਰਗਾਂ ਪਹਿਚਾਨਣ 'ਚ ਬੱਤਰੇ ਦਾ ਜਵਾਬ ਨਹੀਂ ਸੀ। ਉਹਦਾ ਆਕਰਸ਼ਕ ਵਿਅਕਤਿਤਵ ਅਤੇ ਰਹਿਣ ਸਹਿਣ ਦੀ ਚਮਕ ਦਮਕ ਨਾਲ ਖੁੱਲੀਆਂ ਹੋਈਆਂ ਜੇਬਾਂ ਉਹਦੀ ਬਹੁਤ ਸਹਾਇਕ ਸਨ। ਜ਼ਰੂਰਤਮੰਦ ਵਪਾਰੀਆਂ ਨਾਲ ਉਹਦਾ ਕਮਿਸ਼ਨ ਤੈਅ ਹੋ ਜਾਂਦਾ ਸੀ। ਇਹੀ ਸੀ ਉਹਦੀ ਆਮਦਨੀ ਦਾ ਜ਼ਰੀਆ। ਵੈਸੇ ਬੱਤਰਾ ਹਰਫਨ ਮੌਲਾ ਸੀ। ਦੁਨੀਆਂ ਦੀਆਂ ਸਾਰੀਆਂ ਗੱਲਾਂ ਦਾ ਵਿਹਾਰਕ ਗਿਆਨ ਉਹਨੂੰ ਸੀ। ਰਾਜਨੀਤੀ ਅਤੇ ਦਰਸ਼ਨ ਤੋਂ ਲੈ ਕੇ ਰੂੰ ਦੇ ਬਾਜ਼ਾਰ ਭਾਵ ਤੱਕ ਦੀ ਉਹਨੂੰ ਖਬਰ ਰਹਿੰਦੀ ਸੀ। ਅਖਬਾਰ ਨੂੰ ਉਹ ਸਿਉਂਕ ਵਾਂਗ ਚੱਟਦਾ ਸੀ। ਬੱਤਰੇ ਦੀ ਆਮਦਨੀ ਕਿਸੇ ਵੀ ਮਹੀਨੇ 'ਚ 8-10 ਹਜ਼ਾਰ ਤੋਂ ਘੱਟ ਨਹੀਂ ਸੀ ਅਤੇ ਉਹ ਬੜੇ ਬੜੇ ਲੋਕਾਂ ਵਿਚਕਾਰ ਪ੍ਰਿੰਸ ਵਾਂਗ ਘੁੰਮਦਾ ਸੀ। ਬੜਾ ਅਜੀਬ ਲੱਗਦਾ ਸੀ ਮੈਨੂੰ ਬੱਤਰਾ। ਇੱਕ ਰਾਤ ਉਹ ਜਲਦੀ ਕਲੱਬ ਤੋਂ ਵਾਪਸ ਆਇਆ। ਉਹਦੇ ਆਉਣ ਦੇ ਅੱਧੇ ਘੰਟੇ ਬਾਅਦ ਇੱਕ ਟੈਕਸੀ ਵੀ ਆਈ। ਟੈਕਸੀ ਦਾ ਸਮਾਨ ਜਦੋਂ ਉਤਰ ਰਿਹਾ ਸੀ ਉਦੋਂ ਮੈਂ ਬਾਰੀ 'ਚੋਂ ਵੇਖਿਆ। ਇੱਕ ਖੂਬਸੂਰਤ ਔਰਤ ਉਸ ਵਿੱਚ ਉਤਰੀ। ਬੱਤਰੇ ਨੇ ਝੱਟ ਹੀ ਉਹਦਾ ਸਵਾਗਤ ਕੀਤਾ ਅਤੇ ਉਹਨੂੰ ਆਪਣੇ ਕਮਰੇ 'ਚ ਲੈ ਕੇ ਚਲਾ ਗਿਆ। ਨੌਕਰ ਨੇ ਉਹਦਾ ਸਮਾਨ ਅੰਦਰ ਵਾਲੇ ਕਮਰੇ 'ਚ ਪਹੁੰਚਾ ਦਿੱਤਾ। ਬੜੀ ਦੇਰ ਰਾਤ ਤੱਕ ਬੱਤਰੇ ਦੇ ਕਮਰੇ 'ਚੋਂ ਹੱਸਣ ਹਸਾਉਣ ਦੀ ਆਵਾਜ਼ ਆਉਂਦੀ ਰਹੀ। ਅੱਧੀ ਰਾਤ ਬਾਅਦ ਜਦੋਂ ਮੇਰੀ ਅੱਖ ਖੁੱਲ੍ਹੀ ਮੈਂ ਵੇਖਿਆ ਲੌਂਜ 'ਚ ਦੋਵੇਂ ਜਣੇ ਬੈਠੇ ਸਨ। ਬੱਤਰਾ ਪਿੱਛੇ ਹੱਥਾਂ ਦੀ ਟੇਕ ਲਗਾ ਕੇ ਅੱਧਾ ਲੰਮਾ ਜਿਹਾ ਪਿਆ ਸੀ ਅਤੇ ਉਹ ਖੂਬਸੂਰਤ ਔਰਤ ਉਹਦੇ ਮੋਢੇ ਨਾਲ ਲੱਗੀ ਹੋਈ ਬੈਠੀ ਸੀ। ਚਾਨਣੀ ਰਾਤ ਵਿੱਚ ਦੋਵੇਂ ਬੜੇ ਖੁਸ਼ ਨਜ਼ਰ ਆ ਰਹੇ ਸਨ। ਮੈਂ ਦੂਰੋਂ ਹੀ ਸਹੀ ਪਰ ਗੌਰ ਨਾਲ ਉਸ ਔਰਤ ਨੂੰ ਪਹਿਚਾਨਣ ਦੀ ਕੋਸ਼ਿਸ਼ ਕੀਤੀ ਕਿਉਂਕਿ ਬੱਤਰੇ ਦੇ ਸਾਰੇ ਐਲਬਮ ਮੈਂ ਵੇਖੇ ਹੋਏ ਸਨ ਪਰ ਮੈਂ ਕਿਸੇ ਤਸਵੀਰ ਨਾਲ ਉਹਦਾ ਮੇਲ ਨਾ ਬਿਠਾ ਸਕੀ। ਪਤਾ ਨਹੀਂ ਉਹ ਲੋਕ ਕਦੋਂ ਉੱਠ ਕੇ ਚਲੇ ਗਏ ਸਨ। ਨੈਕਸਟ ਸਵੇਰੇ ਇੱਕ ਨਵੀਂ ਗੱਲ ਹੋਈ। ਚਾਹ 'ਤੇ ਬੁਲਾਉਣ ਲਈ ਨੌਕਰ ਆਇਆ। ਮੈਂ ਤਿਆਰ ਵੀ ਨਹੀਂ ਸੀ ਕਿਉਂਕਿ ਇੰਨੇ ਦਿਨਾਂ 'ਚ ਕਦੇ ਵੀ ਬੱਤਰੇ ਨੇ ਮੈਨੂੰ ਆਪਣੇ ਨਾਲ ਚਾਹ ਪੀਣ ਲਈ ਨਹੀਂ ਬੁਲਾਇਆ ਸੀ। ਮੈਂ ਚਾਹੁੰਦੀ ਵੀ ਨਹੀਂ ਸੀ ਪਰ ਘਰ 'ਚ ਇੱਕ ਔਰਤ ਦੇ ਆ ਜਾਣ ਬਾਅਦ ਜਾਣ 'ਚ ਮੈਨੂੰ ਕੋਈ ਸੰਕੋਚ ਵੀ ਨਹੀਂ ਹੋਇਆ। ਪਹੁੰਚਦੇ ਹੀ ਬੱਤਰੇ ਨੇ ਜਾਣ ਪਛਾਣ ਕਰਵਾਈ। ਇਹ ਹੈ ਮੇਰੀ ਵਾਈਫ ਸ਼ੀਲਾ ਅਤੇ ਸ਼ੀਲਾ ਇਹ ਹੈ ਮਿਸ ਇਰਾ ਮੇਰੀ ਅਸਿਸਟੈਂਟ। ਸ਼ੀਲਾ ਸੱਚਮੁੱਚ ਬੜੀ ਹਸਮੁੱਖ ਸੀ ਅਤੇ ਮੈਨੂੰ ਚੰਗੀ ਲੱਗੀ। ਸ਼ੀਲਾ ਦੀ ਮੌਜੂਦਗੀ 'ਚ ਮੇਰੀ ਹਿਚਕ ਵੀ ਥੋੜ੍ਹੀ ਖੁੱਲ੍ਹ ਗਈ। ਮੈਂ ਕਿਹਾ ਤੁਸੀਂ ਦੱਸਿਆ ਹੀ ਨਹੀਂ, ਮੈਂ ਸਟੇਸ਼ਨ 'ਤੇ ਜਾ ਕੇ ਰਿਸੀਵ ਕਰਦੀ। ਬੱਤਰਾ ਹੱਸ ਪਿਆ, ਬੋਲਿਆ ਇਹਨੇ ਮੈਨੂੰ ਖਬਰ ਹੀ ਨਹੀਂ ਦਿੱਤੀ, ਮੈਂ ਤੈਨੂੰ ਕਿਵੇਂ ਦੱਸਦਾ। ਅਤੇ ਉਹ ਦੋਵੇਂ ਇੱਕ ਦੂਜੇ ਨੂੰ ਪਿਆਰ ਨਾਲ ਵੇਖ ਕੇ ਮੁਸਕਰਾਉਣ ਲੱਗ ਪਏ। ਮੈਨੂੰ ਦੋ ਤਰ੍ਹਾਂ ਨਾਲ ਤਸੱਲੀ ਮਿਲ ਗਈ ਸੀ। ਇੱਕ ਤਾਂ ਇਹ ਕਿ ਹੁਣ ਘਰ 'ਚ ਮੈਨੂੰ ਇਕੱਲਾਪਣ ਨਹੀਂ ਲੱਗਦਾ ਸੀ ਅਤੇ ਦਹਿਸ਼ਤ ਵੀ ਨਹੀਂ ਰਹਿ ਗਈ ਸੀ, ਅਤੇ ਦੂਜੇ ਇਹ ਕਿ ਬੱਤਰੇ ਦਾ ਕੈਦ ਪਰਛਾਵਾਂ ਉਸ ਸੁੱਕੇ ਦਰਖਤ ਦੀਆਂ ਬਾਹਾਂ ਤੋਂ ਮੁਕਤ ਹੋ ਗਿਆ ਸੀ। ਹੁਣ ਉਹਦੇ ਕਮਰੇ ਤੋਂ ਅੰਗਰੇਜ਼ੀ ਰਿਕਾਰਡ ਦੀਆਂ ਆਵਾਜ਼ਾਂ ਆਉਂਦੀਆਂ ਸੀ। ਸ਼ੀਲਾ ਨੇ ਆਉਂਦੇ ਹੀ ਘਰ ਨੂੰ ਸਲੀਕੇ ਨਾਲ ਸਜਾਇਆ, ਸਾਰੀਆਂ ਚੀਜ਼ਾਂ 'ਚ ਆਪਣੀ ਰੁਚੀ ਦੀ ਛਾਪ ਲਾ ਦਿੱਤੀ। ਬੱਤਰੇ ਦਾ ਕਮਰਾ ਤਾਂ ਉਹਨੇ ਇੱਕਦਮ ਬਦਲ ਦਿੱਤਾ। ਸਿਰਫ ਸੋਨੇ ਦੇ ਫਰੇਮ 'ਚ ਜੜੀ ਹੋਈ ਉਸ ਅਣਜਾਣ ਔਰਤ ਦੀ ਤਸਵੀਰ ਉੱਥੇ ਹੀ ਲੱਗੀ ਰਹੀ। ਬੱਤਰੇ ਬਾਰੇ ਜੋ ਹੁਣ ਤੋਂ ਰਹੱਸ ਸੀ ਉਹ ਕੁਝ ਥੋੜ੍ਹਾ ਜਿਹਾ ਹੋਰ ਵੱਧ ਗਿਆ। ਕਿਹੋ ਜਿਹਾ ਆਦਮੀ ਹੈ,
जिन्हें कदे अपनी बीवी बारे दसिया तक नहीं ते जिन्हों हुण इन्ने प्यार नाल रख रहा है उहदी कदे याद तक नहीं आई सी। शीला दी एक तस्वीर ही उस जालम ने किधरे रखी हुंदी, घर च उहदी कोई निशानी तां हुंदी। शीला दे आउण तों बाद बत्रे दी रूटीन ही बदल गई सी। शराब उह हुण होर ज़्यादा पींदा सी पर अपने नूं उन्ना ही काबू च रखदा सी। शाम हुंदे उह शीला नाल सैर सपाटे लई चला जांदा सी। क्लब जाना एकदम बंद हो गया सी। मैं बहुत सोचदी किहड़ी मजबूरी सी जिस कारण दोवां नूं अलग रहना पिया। हो सकदा है किसी आपसी लड़ाई कारण दोवें अलग हो गए होण ते हुण फिर नवा मिलन होया होवे। शायद शीला ने अपनी गलती महसूस की होवे ते बत्रे ने उहनूं माफ़ कर दिता होवे, पर दोवां नूं मैं कदे पुरानियां गल्लां करदे नहीं सुनिया सी। मैं सचमुच बत्रे दा मन ही मन बड़ा आदर करन लग पई सी। किन्ना अजीब है आदमी, किन्नी घुटन ते पीड़ा सहिंदा रहा पर अपनी बीवी बारे कदे एक भी लफज ना बोलिया। कदे ये भी नहीं कहा कि मैनू उहदा ख्याल आउंदा है, ना कदे खत लिखिया, ना कदे शीला दा ही खत आया। मेरा मन करदा मैं बत्रे लई जान दे देवां। बत्रे दी तरह निर्लेप ते देवता ही रह सकदी है। मैनू बड़ी खुशी हुंदी जदों बत्रा शीला नूं कहिंदा अगले ऐतवार शिमले चलांगे, उत्थों कुछ चीज़ां खरीदनियां, हुण तूं नाल है तां खरीद लेंगे, नहीं तां मैं कदे कोई चीज़ चुन नहीं पाउंदा। शीला जदों ही कनाट प्लेस तों मुड़दी तां कई चीज़ां लियाउंदी, कुछ घर दी सजावट लई, कुछ बत्रा लई, कुछ अपने लई। एक शाम शीला मेरे कमरे च आई, उहदे हाथ च इक साड़ी सी। मैनू दिंदे हुए बोली, इरा जी ये मैं तुहाडे लई लियाई हां। मैं वेखदी रह गई, संकोच ते अहसान नाल मैं कुछ बोल ही ना सकी। शीला ने मेरे संकोच नूं जानदे कहा, लओ जी इहनूं पहन के अज डिनर लई साडे नाल चलो। मैं इन्नी घबरा गई सी कि बस यही कह सकी, मैं किवें जावांगी, क्यों की गल है, आखिर मैं भी तां जा रही हां। चलो छेती नाल तैयार हो जाओ, नहीं तां रिजर्वेशन कैंसल हो जाएगा। मैं मना ना कर सकी पर कुछ कहन लई बोली, साड़ियां तां मेरे कोल भी हन, इस नूं क्यों खराब करां। ओए ये तां खाण पहनण दे दिन हन, बुढ़ापे च कौन करदा है सब, कौन वेखदा है किसे नूं। कहिंदे कहिंदे उह हस पई ते बोली, मेरे लई भी एक नवीं साड़ी लियाए हन, मैं उही पा रही हां, बड़ा शौक है इहनां नूं, हर चीज़ सुंदर वेखणा चाहुंदे हन। ਇਹ ਕਹਿ ਕੇ ਉਹ ਚਲੀ ਗਈ। ਨੈਕਸਟ। ਬੜੀ ਦੇਰ ਤੱਕ ਮੈਂ ਦੁਚਿੱਤੀ 'ਚ ਖੜੀ ਰਹੀ, ਕੀ ਕਰਾਂ ਕੀ ਨਾ ਕਰਾਂ। ਇਨਕਾਰ ਕਰਨ ਦਾ ਮਤਲਬ ਹੋਏਗਾ ਸ਼ੀਲਾ ਨੂੰ ਨਾਰਾਜ਼ ਕਰਨਾ, ਅਤੇ ਨਾਲ ਜਾਂਦੇ ਹੋਏ ਮੈਂ ਘਬਰਾ ਰਹੀ ਸੀ। ਘਬਰਾਹਟ ਅਚਾਨਕ ਮਿਲੇ ਸੱਦੇ ਦੀ ਸੀ। ਅਖੀਰ ਮੈਂ ਸਾੜੀ ਪਾਈ, ਮੇਕਅਪ ਵੀ ਕੀਤਾ। ਜਦੋਂ ਸ਼ੀਸ਼ੇ ਅੱਗੇ ਖੜੀ ਹੋਈ ਤਾਂ ਅਚਾਨਕ ਵਿਮਲ ਦਾ ਧਿਆਨ ਆਇਆ। ਕਾਸ਼ ਉਹ ਹੁੰਦਾ ਤਾਂ ਮੈਂ ਉਸ ਨਾਲ ਜਾਂਦੀ। ਮੇਰੇ ਰੂਪ ਨੂੰ ਵੇਖ ਕੇ ਉਹ ਬੇਹੱਦ ਖੁਸ਼ ਹੁੰਦਾ ਸੀ। ਬਾਹਾਂ 'ਚ ਲੈ ਕੇ ਬਹੁਤ ਪਿਆਰ ਕਰਦਾ ਅਤੇ ਅੱਜ ਦੀ ਰਾਤ ਅੱਖਾਂ 'ਚ ਹੀ ਕੱਟ ਜਾਂਦੀ। ਉਹ ਕਿਸ ਕਿਸ ਢੰਗ ਨਾਲ ਮੈਨੂੰ ਵੇਖਦਾ ਸੀ, ਕਦੇ ਮੇਰੇ ਧੜਕਦੇ ਸੀਨੇ 'ਤੇ ਸਿਰ ਰੱਖ ਕੇ ਚੁੱਪ ਚਾਪ ਪਿਆ ਰਹਿੰਦਾ, ਕਦੇ ਮੈਨੂੰ ਚੁੱਕ ਕੇ ਉੱਪਰ ਛੱਤ 'ਤੇ ਸਿਤਾਰਿਆਂ ਦੀ ਛਾਂ 'ਚ ਲੈ ਜਾਂਦਾ, ਕਦੇ ਅਸੀਂ ਦੋਵੇਂ ਲੌਂਜ 'ਚ ਘੁੰਮਦੇ। ਉਹ ਬੇਹੱਦ ਪਿਆਰ ਕਰਦਾ, ਆਪਣੀਆਂ ਨਾੜੀਆਂ 'ਚ ਦੌੜਦੇ ਉਹਦੇ ਸਪਰਸ਼ ਦੀ ਚਨਕਾਰ ਜੀ ਆਈ। ਅੰਗ ਅੰਗ 'ਚੋਂ ਜਿਵੇਂ ਉਹਦੇ ਸਾਹਾਂ ਦੀ ਮਹਿਕ ਆ ਰਹੀ ਸੀ। ਗੂੰਜਦੀ ਪੁਕਾਰਦੀ ਹੋਈ ਮੈਂ ਸਾਰਥਕ ਹੋ ਜਾਂਦੀ ਉਹਦੀ ਨੇੜਤਾ ਵਿੱਚ ਅਤੇ ਥੱਕਦੇ ਜਾਂਦੇ ਸਾਹਾਂ ਵਿਚਕਾਰ ਆਤਮ ਵਿਸ਼ਵਾਸ ਨਾਲ ਇੱਕ ਹੀ ਗੱਲ ਕਹਿੰਦਾ, ਇਹਦਾ ਨਾਟਕ ਜ਼ਰੂਰ ਹੋਏਗਾ। ਪਸੀਨੇ ਦੇ ਕੰਡੇ ਮੇਰੇ ਰੋਮ ਰੋਮ 'ਚ ਸਮਾ ਜਾਂਦੇ ਅਤੇ ਸਿੰਬਲ ਦੇ ਲਾਲ ਲਾਲ ਫੁੱਲ ਵਿਕਸਿਤ ਹੋ ਜਾਂਦੇ। ਮੇਰੀਆਂ ਅੱਖਾਂ ਭਰ ਆਈਆਂ ਸਨ, ਪਤਾ ਨਹੀਂ ਵਿਮਲ ਕਿੱਥੇ ਚਲਾ ਗਿਆ ਸੀ। ਸ਼ੱਕ ਦੇ ਮਾਰੇ ਆਦਮੀ ਨੂੰ ਕਿਧਰੇ ਚੈਨ ਨਹੀਂ ਮਿਲਦਾ, ਕੁਝ ਵੀ ਨਹੀਂ ਕਰ ਪਾਉਂਦਾ। ਕਾਸ਼ ਮੇਰੇ ਖੰਭ ਹੁੰਦੇ ਤਾਂ ਮੈਂ ਉਸੇ ਪਲ ਉੱਡ ਕੇ ਉਹਨੂੰ ਲੱਭ ਲਿਆਉਂਦੀ ਅਤੇ ਉਦੋਂ ਮੈਨੂੰ ਆਪਣੇ ਰੂਪ ਨਾਲ ਘਿਰਨਾ ਜੀ ਹੋਈ, ਕਿਸ ਲਈ ਹੈ ਪਗਲੀ, ਅਤੇ ਮੈਂ ਬੁਰੀ ਤਰ੍ਹਾਂ ਰੋ ਪਈ। ਸ਼ੀਲਾ ਦੀ ਆਵਾਜ਼ ਸੁਣ ਕੇ ਮੈਂ ਬਾਥਰੂਮ ਵੱਲ ਭੱਜ ਗਈ, ਮੁੜ ਕੇ ਫਿਰ ਮੇਕਅਪ ਕੀਤਾ, ਕਾਰ 'ਚ ਬੈਠ ਕੇ ਚੱਲ ਪਈ। ਅਸੀਂ ਤਿੰਨੋਂ ਹੀ ਅੱਗੇ ਬੈਠੇ ਹੋਏ ਸਾਂ, ਬੱਤਰਾ ਡਰਾਈਵ ਕਰ ਰਿਹਾ ਸੀ। ਵੋਲਗਾ ਦੀ ਉਹ ਰਾਤ ਬੜੀ ਮਾਦਕ ਸੀ। 8:30 ਤੋਂ 10:30 ਤੱਕ ਡਰਿੰਕਸ ਚੱਲਦੇ ਰਹੇ, ਫਿਰ ਡਿਨਰ ਚੱਲਦਾ ਰਿਹਾ। ਬੈਂਡ ਦੀ ਧੁੰਨ ਹਾਲ 'ਚ ਗੂੰਜ ਰਹੀ ਸੀ ਅਤੇ ਸਿਗਰਟ ਦਾ ਧੂੰਆਂ ਉੱਪਰ ਪਰਤਾਂ ਵਾਂਗ ਜਮ੍ਹਾਂ ਹੁੰਦਾ ਜਾ ਰਿਹਾ ਸੀ। ਕੌਫੀ ਦੇ ਦੌਰ ਨਾਲ ਹੀ ਡਾਂਸ 'ਚ ਮਸਤੀ ਆ ਗਈ ਸੀ। ਵੈਸੇ ਕਈ ਜੋੜੇ ਵਿੱਚ ਵਿੱਚ ਨੱਚਦੇ ਵੀ ਰਹੇ। ਬੱਤਰੇ ਦੇ ਅਤੇ ਸ਼ੀਲਾ ਬੜੀ ਦੇਰ ਤੱਕ ਨੱਚਦੇ ਰਹੇ, ਥੱਕ ਕੇ ਕੁਝ ਦੇਰ ਉਹ ਆਰਾਮ ਕਰਦੇ, ਫਿਰ ਫਲੋਰ 'ਤੇ ਉੱਤਰ ਜਾਂਦੇ ਜਿਵੇਂ ਦੋਵੇਂ ਨਸ਼ੇ 'ਚ ਹੋਣ। ਰਾਤ ਦੇ 1:30 ਵਜਦੇ ਵੋਲਗਾ ਦੀਆਂ ਬੱਤੀਆਂ ਜਗ ਪਈਆਂ ਅਤੇ ਰੰਗੀਨ ਰਾਤ ਖਤਮ ਹੋ ਗਈ। ਥੱਕੇ ਅਤੇ ਬੇਸੁੱਧ ਜੋੜੇ ਕਾਰਾਂ 'ਚ ਬੈਠ ਬੈਠ ਕੇ ਹੰਸਾਂ ਵਾਂਗ ਨਜ਼ਰ ਤੋਂ ਦੂਰ ਹੁੰਦੇ ਗਏ। ਅਸੀਂ ਤਿੰਨੋਂ ਕਾਰ 'ਚ ਬੈਠੇ ਹੀ ਸਾਂ ਕਿ ਲੰਮਾ ਚੌੜਾ ਆਦਮੀ ਲਪਕਦਾ ਹੋਇਆ ਆਇਆ ਅਤੇ ਉਹਨੇ ਬੱਤਰੇ ਨੂੰ ਵਿਸ਼ ਕੀਤਾ। ਬੈਠੇ ਬੈਠੇ ਬੱਤਰੇ ਨੇ ਹੱਥ ਮਿਲਾਇਆ ਅਤੇ ਗੱਡੀ ਸਟਾਰਟ ਕਰ ਦਿੱਤੀ।
ਅੱਜਕੱਲ ਕਲੱਬ 'ਚ ਆਉਣਾ ਬੰਦ ਕੀਤਾ ਹੋਇਆ, ਉਸ ਆਦਮੀ ਨੇ ਪੁੱਛਿਆ ਸੀ। ਬੱਤਰੇ ਨੇ ਟਾਲਣ ਦੇ ਅੰਦਾਜ਼ 'ਚ ਕਿਹਾ ਸੀ, ਛੇਤੀ ਆਉਣਾ ਸ਼ੁਰੂ ਕਰਾਂਗਾ, ਚੰਗਾ ਸੋਲੰਕੀ ਫਿਰ ਮਿਲਾਂਗੇ, ਅਤੇ ਗੱਡੀ ਚੱਲ ਪਈ ਸੀ। ਤਿਲਕ ਇੱਥੇ ਮੈਂ ਸੋਲੰਕੀ ਨੂੰ ਪਹਿਲੀ ਵਾਰ ਦੇਖਿਆ ਸੀ, ਬੜਾ ਹੋਛਾ ਜਿਹਾ ਲੱਗਾ ਸੀ। ਦੋ ਔਰਤਾਂ ਨੂੰ ਵੇਖ ਕੇ ਬੱਤਰੇ ਨੂੰ ਵਿਸ਼ ਕਰਨ ਆਇਆ ਸੀ, ਉਹਦੇ ਆਉਣ 'ਚ ਕੁਝ ਲੱਗ ਰਿਹਾ ਸੀ। ਵੋਲਗਾ ਦੀ ਭੀੜ ਅਤੇ ਚਹਿਲ ਪਹਿਲ ਵਿੱਚ ਮੇਰੀ ਨਜ਼ਰ ਉੱਤੇ ਨਹੀਂ ਪਈ ਸੀ, ਉਹਨੇ ਵੀ ਸਾਨੂੰ ਨਹੀਂ ਵੇਖਿਆ ਹੋਣਾ, ਨਹੀਂ ਤਾਂ ਆ ਕੇ ਉੱਥੇ ਜੰਮ ਜਾਂਦਾ। ਅਸੀਂ ਦੋਵਾਂ ਨੇ ਜੂੜੇ 'ਚ ਫੁੱਲ ਲਗਾਏ ਸੀ। ਰਸਤੇ 'ਚ ਸ਼ੀਲਾ ਦੇ ਜੂੜੇ ਦਾ ਫੁੱਲ ਸੁੰਘਦੇ ਹੋਏ ਬੱਤਰੇ ਨੇ ਡੂੰਘਾ ਸਾਹ ਲਿਆ ਸੀ। ਉਸ ਰਾਤ ਮੈਨੂੰ ਬਹੁਤ ਤਕਲੀਫ ਹੋਈ, ਮੇਰਾ ਮਨ ਭਟਕਦਾ ਰਿਹਾ, ਮੈਂ ਬੇਹੱਦ ਇਕੱਲਾਪਨ ਮਹਿਸੂਸ ਕੀਤਾ। ਉਸ ਰਾਤ ਮੈਨੂੰ ਲੱਗਾ ਕਿ ਕੀ ਮੇਰੀ ਜ਼ਿੰਦਗੀ ਇੰਝ ਹੀ ਬੀਤ ਜਾਏਗੀ, ਹੁਣ ਕੌਣ ਹੈ ਜੋ ਸਹਾਰਾ ਦੇਵੇਗਾ ਮੈਨੂੰ। ਉਸ ਉਮਰ 'ਚ ਸਹਾਰਾ ਆਪਣੇ ਆਦਮੀ ਦਾ ਹੁੰਦਾ, ਸੁਪਨਿਆਂ ਦੇ ਰੰਗ ਉਹਦੇ ਸਾਏ 'ਚ ਨਿਖਰਦੇ ਹਨ। ਰਾਤ ਨੂੰ ਰੋਜ਼ ਇਹੀ ਵਿਚਾਰ ਮੈਨੂੰ ਸਤਾਉਂਦਾ ਰਹਿੰਦਾ ਸੀ, ਕੋਈ ਅਜਿਹਾ ਹੋਵੇ ਜਿਹਨੂੰ ਆਪਣਾ ਕਹਿ ਸਕਾਂ, ਛੋਟਾ ਜਿਹਾ ਘਰ ਬਣਾ ਕੇ ਰਹਾਂ, ਕਿਸੇ ਦੇ ਆਉਣ ਦਾ ਇੰਤਜ਼ਾਰ ਕਰਾਂ। ਮਨ 'ਚ ਸੋਚਦੀ ਕਿ ਸ਼ਾਇਦ ਵਿਮਲ ਕਦੇ ਹਾਰ ਕੇ ਦਿੱਲੀ ਆਇਆ ਹੋਵੇਗਾ ਤਾਂ ਮੈਨੂੰ ਵੇਖਣ ਉਸ ਘਰ 'ਚ ਜ਼ਰੂਰ ਆਇਆ ਹੋਵੇਗਾ, ਇੱਧਰ ਦਾ ਚੱਕਰ ਤਾਂ ਉਹਨੇ ਜ਼ਰੂਰ ਹੀ ਮਾਰਿਆ ਹੋਵੇਗਾ। ਪਤਾ ਨਹੀਂ ਕਿਉਂ ਲੱਗਦਾ ਸੀ ਕਿ ਵਿਮਲ ਜ਼ਰੂਰ ਆਇਆ ਹੋਵੇਗਾ, ਕਿ ਉਹ ਸੱਚਮੁੱਚ ਬਗੈਰ ਮਿਲੇ ਜਾ ਸਕਦਾ, ਜੇ ਨਹੀਂ ਜਾ ਸਕਦਾ ਤਾਂ ਮਿਲਿਆ ਕਿਉਂ ਨਹੀਂ। ਪਤਾ ਨਹੀਂ ਕੀ ਕੀ ਸੋਚਿਆ ਹੋਵੇਗਾ ਉਹਨੇ। ਨੈਕਸਟ, ਸ਼ੀਲਾ ਦੇ ਆਉਣ ਨਾਲ ਘਰ 'ਚ ਬਹਾਰ ਆ ਗਈ ਸੀ, ਅਤੇ ਇੱਕ ਦਿਨ ਮੇਰੀ ਹੈਰਾਨੀ ਅਤੇ ਸੰਦੇਹ ਦੀ ਹੱਦ ਨਾ ਰਹੀ ਜਦੋਂ ਪਤਾ ਲੱਗਾ ਕਿ ਸ਼ੀਲਾ ਜਾ ਰਹੀ ਹੈ। ਉਹ ਕਿੱਥੇ ਜਾ ਰਹੀ ਹੈ, ਕਿਉਂ ਜਾ ਰਹੀ ਹੈ, ਕਦੋਂ ਵਾਪਸ ਆਏਗੀ, ਕੁਝ ਵੀ ਪਤਾ ਨਾ ਚੱਲ ਸਕਿਆ। ਨੌਕਰਾਂ ਨੂੰ ਵੀ ਕੁਝ ਪਤਾ ਨਹੀਂ ਸੀ। ਆਖਿਰ ਜਦੋਂ ਟੈਕਸੀ ਆ ਗਈ ਤਾਂ ਮੈਂ ਹਿੰਮਤ ਕਰਕੇ ਪੁੱਛ ਹੀ ਲਿਆ, ਤੁਸੀਂ ਹੁਣ ਕਦੋਂ ਆਓਗੇ। ਸ਼ੀਲਾ ਮੇਰੇ ਵੱਲ ਵੇਖ ਕੇ ਮੁਸਕਰਾ ਪਈ, ਉਹਦੀ ਮੁਸਕਰਾਹਟ 'ਚ ਅਜੀਬ ਜਿਹੀ ਕੁਟਿਲਤਾ ਸੀ। 6 ਮਹੀਨੇ 'ਚ ਹੀ ਕੀ ਇਹਦਾ ਵੀ ਦਿਲ ਭਰ ਗਿਆ ਸੀ, ਅਤੇ ਆਪਣੇ ਪਤੀ ਨੂੰ ਛੱਡ ਕੇ ਕਿੱਥੇ ਜਾ ਰਹੀ ਹੈ। ਮੇਰੀਆਂ ਅੱਖਾਂ 'ਚ ਉਭਰੇ ਪ੍ਰਸ਼ਨਾਂ ਦਾ ਸਿੱਧਾ ਜਿਹਾ ਜਵਾਬ ਸ਼ੀਲਾ ਨੇ ਦਿੱਤਾ, ਫਿਰ ਆਵਾਂਗੀ, ਫਿਰ ਮੁਲਾਕਾਤ ਹੋਏਗੀ, ਜ਼ਰਾ ਖਿਆਲ ਰੱਖਣਾ ਬੱਤਰੇ ਦਾ। ਅਤੇ ਟੈਕਸੀ ਚਲੀ ਗਈ। ਜਿੰਨਾ ਸਮਾਨ ਉਹ ਲਿਆਈ ਸੀ ਉਹ ਤੋਂ ਬਹੁਤ ਜ਼ਿਆਦਾ ਉਹ ਲੈ ਗਈ ਸੀ। ਕਿਹੋ ਜਿਹੀ ਔਰਤ ਸੀ ਉਹ ਕਿ ਪਤੀ ਪਤਨੀ ਦਾ ਰਿਸ਼ਤਾ ਇੰਨਾ ਅਜੀਬ ਵੀ ਹੁੰਦਾ, ਪਰ ਬੱਤਰੇ ਵਰਗੇ ਆਦਮੀ ਬਾਰੇ ਕੁਝ ਵੀ ਸੋਚਿਆ ਜਾ ਸਕਦਾ ਸੀ। ਫਿਰ ਘਰ 'ਚ ਕਾਰ ਹੁੰਦੇ ਹੋਏ ਵੀ ਸ਼ੀਲਾ ਟੈਕਸੀ 'ਚ ਕਿਉਂ ਗਈ, ਬੱਤਰਾ ਉਹਨੂੰ ਸਟੇਸ਼ਨ ਛੱਡਣ ਕਿਉਂ ਨਹੀਂ ਗਿਆ, ਉਹ ਤਾਂ ਥੱਲੇ ਵੀ ਨਹੀਂ ਉਤਰਿਆ ਸੀ। ਜਾਂਦੀ ਹੋਈ ਟੈਕਸੀ 'ਚੋਂ ਸ਼ੀਲਾ ਦੀ ਬਾਏ ਦਾ ਜਵਾਬ ਉਹਨੇ ਉੱਪਰੋਂ ਬਾਰੀ 'ਚੋਂ ਹੀ ਦਿੱਤਾ ਸੀ। ਮੈਂ ਬੱਤਰੇ ਨੂੰ ਜਿੰਨਾ ਵੀ ਸਮਝਣਾ ਚਾਹ ਰਹੀ ਸੀ ਓਨਾ ਹੀ ਉਲਝਦੀ ਜਾ ਰਹੀ ਸੀ। ਮੇਰਾ ਸਾਹ ਘੁੱਟਣ ਲੱਗਾ ਸੀ, ਅਜੀਬ ਤਲਿਸਮੀ ਬੰਦਾ ਸੀ ਉਹ ਵੀ, ਉਹ ਕਾਰ ਰਾਹੀਂ ਉਹਨੂੰ ਛੱਡਣ ਤੱਕ ਨਹੀਂ ਗਿਆ। ਮੈਨੂੰ ਲੱਗਾ ਜਿਵੇਂ ਦੋਵਾਂ ਦੇ ਜੀਵਨ 'ਚ ਕੋਈ ਭਿਅੰਕਰ ਦਰਾਰ ਪੈ ਗਈ ਹੈ ਜੋ ਮਿਟਾਈ ਨਹੀਂ ਮਿਟੇਗੀ। ਗਰਦਿਸ਼ ਦੇ ਮਾਰੇ ਦੋਵੇਂ ਬੰਦੇ ਘੁੰਮ ਰਹੇ ਹਨ। ਸ਼ੀਲਾ ਨੇ ਕਦੇ ਇਹ ਵੀ ਨਹੀਂ ਦੱਸਿਆ ਕਿ ਉਹ ਕਿਤੇ ਨੌਕਰੀ ਵਗੈਰਾ ਕਰਦੀ ਹੈ, ਫਿਰ ਬੱਤਰੇ ਵਰਗੇ ਆਦਮੀ ਦੀ ਬੀਵੀ ਪਹਿਲਾਂ ਨੌਕਰੀ ਕਿਉਂ ਕਰੇਗੀ, ਕੀ ਕਮੀ ਸੀ ਘਰ 'ਚ, ਕੀ ਇੰਨੀ ਜਲਦੀ ਦੋਵਾਂ ਦਾ ਮਨ ਭਰ ਜਾਂਦਾ, ਇੱਕ ਦੂਜੇ ਤੋਂ ਬੋਰ ਹੋਣ ਲੱਗਦੇ ਹਨ, ਜਾਂ ਅਚਾਨਕ ਕੋਈ ਭਿਆਨਕ ਲੜਾਈ ਹੋ ਗਈ ਜਿਸ ਕਾਰਨ ਮਿਲੇ ਹੋਏ ਦਿਲ ਫਿਰ ਫਟ ਗਏ ਹਨ। ਇਹ ਔਰਤ ਵੀ ਕਿਹੋ ਜਿਹੀ ਹੈ ਜੋ ਇਸ ਤਰ੍ਹਾਂ ਚਲੀ ਗਈ, ਮੈਂ ਹੁੰਦੀ ਤਾਂ ਸਭ ਠੀਕ ਕਰ ਲੈਂਦੀ, ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਸਵਾਰਦੀ। ਇਹ ਮੈਂ ਉਸ ਵੇਲੇ ਸੋਚਿਆ ਸੀ, ਤਿਲਕ ਅੱਜ ਵੀ ਇਹ ਗੱਲ ਆਦਰਸ਼ ਭਰਪੂਰ ਲੱਗਦੀ ਹੈ, ਜ਼ਿੰਦਗੀ ਨੂੰ ਸਵਾਰਨਾ ਸਾਰਿਆਂ ਲਈ ਮੁਮਕਿਨ ਨਹੀਂ ਹੁੰਦਾ। ਬੱਤਰੇ ਦੀ ਸਹਿਣ ਸ਼ਕਤੀ ਅਤੇ ਆਪਣੇ ਆਪ ਨੂੰ ਛੁਪਾ ਕੇ ਰੱਖਣ ਦੀ ਤਾਕਤ ਨੂੰ ਮੈਂ ਮੰਨ ਚੁੱਕੀ ਸੀ। ਸ਼ਾਇਦ ਆਦਮੀਆਂ ਦੇ ਰਹੱਸਾਂ ਨੂੰ ਖੋਲ੍ਹ ਸਕਣ ਦੀ ਜਿੰਨੀ ਉਤਸੁਕਤਾ ਅਤੇ ਤੀਬਰ ਅਭਿਲਾਸ਼ਾ ਔਰਤਾਂ 'ਚ ਹੁੰਦੀ ਹੈ, ਉਨੀ ਕਿਸੇ ਵਿੱਚ ਵੀ ਨਹੀਂ ਹੁੰਦੀ। ਬੱਤਰੇ ਨੂੰ ਮੈਂ ਉਧੇੜ ਕੇ ਖੋਲ੍ਹ ਦੇਣਾ ਚਾਹੁੰਦੀ ਸੀ, ਉਹਦੇ ਰਹੱਸਾਂ ਨੂੰ ਜਾਣ ਲੈਣਾ ਚਾਹੁੰਦੀ ਸੀ। ਮੇਰੇ ਮਨ 'ਚ ਉਸ ਪ੍ਰਤੀ ਕਰੁਣਾ ਸੀ। ਉਹ ਕਿਹੋ ਜਿਹਾ ਆਦਮੀ ਹੈ ਜਿਹਨੂੰ ਸ਼ੀਲਾ ਛੱਡ ਕੇ ਚਲੀ ਗਈ, ਅਤੇ ਉਹ ਸ਼ੰਕਰ ਵਾਂਗ ਵਿਸ਼ ਪੀ ਕੇ ਖਾਮੋਸ਼ ਸੀ। ਧੰਨਵਾਦ।